राग राग श्री राग महला चौथा। एको सतगुर प्रसाद। नाम मिले मन तृप्तिया, बिन नाम त्रिज दिवास। ਇਹ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਾਣੀ ਹੈ। ਆਪ ਛੋਟੇ ਜਿਹੇ ਸ਼ਬਦ ਦੇ ਅੰਦਰ ਗੁਰੂ ਨਾਨਕ ਸਾਹਿਬ ਦੇ ਘਰ ਦੇ ਉਪਦੇਸ਼ ਦੇ ਮੁਤਲਕ ਬੜੀ ਅੱਛੀ ਤਰ੍ਹਾਂ ਖੋਲ੍ਹ ਕੇ ਸਮਝਾ ਰਹੇ ਹਨ। ਆਪ ਫਰਮਾਉਂਦੇ ਹਨ, ਜਿਸ ਪਰਮਾਤਮਾ ਨੂੰ ਅਸੀਂ ਮਿਲਣਾ ਚਾਹੁੰਦੇ ਹਾਂ ਉਹ ਪਰਮਾਤਮਾ ਕਿਤੇ ਬਾਹਰ ਨਹੀਂ ਹੈ, ਹਰ ਇੱਕ ਦੇ ਸਰੀਰ ਦੇ ਅੰਦਰ ਹੈ, ਦੇਹ ਦੇ ਅੰਦਰ ਹੈ, ਵਜੂਦ ਦੇ ਅੰਦਰ ਹੈ। ਜਿਸ ਨੂੰ ਮਿਲਿਆ ਆਪਣੇ ਅੰਦਰੋਂ ਮਿਲਿਆ ਹੈ, ਔਰ ਜਿਸ ਨੂੰ ਵੀ ਕਦੇ ਮਿਲੇਗਾ ਆਪਣੇ ਅੰਦਰੋਂ ਮਿਲੇਗਾ। ਅਗਰ ਕੋਈ ਲੈਬੋਰੇਟਰੀ ਹੈ ਜਿਸ ਦੇ ਅੰਦਰ ਜਾ ਕੇ ਅਸੀਂ ਮਾਲਕ ਦੇ ਮਿਲਣ ਦੀ ਰਿਸਰਚ ਕਰਨੀ ਹੈ, ਖੋਜ ਕਰਨੀ ਹੈ, ਕੇਵਲ ਸਾਡਾ ਸਰੀਰ ਹੈ, ਸਾਡੀ ਦੇਹ ਹੈ, ਸਾਡਾ ਵਜੂਦ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ, ਗੁਰਮੁਖ ਹੋਏ ਸੋ ਕਾਇਆ ਖੋਜੇ ਹੋਰ ਸਭ ਪਰਮ ਭਲਾਈ। ਜਿਹੜੇ ਮਾਲਕ ਦੇ ਆਸ਼ਿਕ ਹਨ, ਭਗਤ ਹਨ, ਪਿਆਰੇ ਹਨ, ਹਮੇਸ਼ਾ ਦੇਹ ਔਰ ਸਰੀਰ ਦੇ ਅੰਦਰ ਵੜ ਕੇ ਮਾਲਕ ਦੀ ਭਗਤੀ ਕਰਦੇ ਹਨ, ਮਾਲਕ ਦੀ ਪੂਜਾ ਕਰਦੇ ਹਨ। ਬਾਕੀ ਸਭ ਦੁਨੀਆ ਦੇ ਜੀਵ ਵਹਿਮਾਂ ਭਰਮਾਂ ਵਿੱਚ ਫਸ ਕੇ ਇੱਥੇ ਹੀ ਭੁੱਲੇ ਫਿਰਦੇ ਹਨ। ਆਪ ਫਰਮਾਉਂਦੇ ਹਨ, ਕਾਇਆ ਅੰਦਰ ਆਪੇ ਵਸੇ ਅਲਖ ਨਾ ਲਖਿਆ ਜਾਈ, ਮਨ ਮੁਖ ਮੁਗਧ ਬੂਝੇ ਨਾਹੀ ਬਾਹਰ ਪਾਲਣ ਜਾਈ। ਉਹ ਪਰਮਾਤਮਾ ਸਾਡੇ ਸਰੀਰ ਅੰਦਰ ਬੈਠਾ ਹੋਇਆ ਹੈ, ਲੇਕਿਨ ਅਸੀਂ ਦੁਨੀਆ ਦੇ ਜੀਵ ਮਨਮੁਖ ਹਾਂ, ਮੁਗਧ ਹਾਂ, ਗਵਾਰ ਹਾਂ। ਉਸ ਪਰਮਾਤਮਾ ਨੂੰ ਬਾਹਰੋਂ ਢੂੰਡਣ ਦੀ ਕੋਸ਼ਿਸ਼ ਕਰਦੇ ਹਾਂ। ਕਦੇ ਮੰਦਰਾਂ ਮਸਤਾਂ ਗੁਰਦੁਆਰਿਆਂ 'ਚੋਂ ਢੂੰਡਦੇ ਹਾਂ, ਕਦੇ ਸਰੋਵਰਾਂ 'ਚੋਂ ਢੂੰਡਦੇ ਹਾਂ, ਕਦੇ ਗ੍ਰੰਥਾਂ ਪੋਥੀਆਂ ਵੇਦਾਂ ਸ਼ਾਸਤਰਾਂ 'ਚੋਂ ਢੂੰਡਦੇ ਹਾਂ, ਕਦੇ ਜੰਗਲਾਂ ਪਹਾੜਾਂ 'ਚੋਂ ਢੂੰਡਦੇ ਹਾਂ। ਕਦੇ ਸੋਚਦੇ ਹਾਂ ਸ਼ਾਇਦ ਅਸਮਾਨ ਪਿੱਛੇ ਛੁਪਿਆ ਹੋਵੇਗਾ ਜਾਂ ਹਿਮਾਲਿਆ ਦੇ ਪਰਬਤ ਦੇ ਪਿੱਛੇ ਲੁਕਿਆ ਬੈਠਾ ਹੈ। ਇਹ ਕਦੇ ਖਿਆਲ ਨਹੀਂ ਆਉਂਦਾ ਕਿ ਉਹ ਪਰਮਾਤਮਾ ਸਾਡੇ ਸਰੀਰ ਅੰਦਰ ਬੈਠਾ ਹੋਇਆ ਹੈ, ਸਾਡੀ ਦੇਹ ਔਰ ਸਾਡੇ ਵਜੂਦ ਅੰਦਰ ਬੈਠਾ ਹੋਇਆ ਹੈ। ਕਬੀਰ ਸਾਹਿਬ ਨੇ ਕਿਹਾ ਸੀ, ਜਿਉਂ ਤਿਲ ਮੇਂ ਤੇਲ ਹੈ ਚਕਮਕ ਮੇਂ ਆ, ਤੇਰਾ ਪ੍ਰੀਤਮ ਤੁਝ ਮੇਂ ਜਾਗ ਸਕੇ ਤੋ ਜਾ। ਜਿਸ ਤਰ੍ਹਾਂ ਤਿਲਾਂ ਅੰਦਰ ਤੇਲ ਹੈ, ਪੱਥਰ ਅੰਦਰ ਅਗਨੀ ਹੈ, ਉਸੇ ਤਰ੍ਹਾਂ ਉਹ ਪਰਮਾਤਮਾ ਵੀ ਸਾਡੇ ਸਰੀਰ ਦੇ ਅੰਦਰ ਹੈ, ਸਾਡੀ ਦੇਹ ਔਰ ਸਾਡੇ ਵਜੂਦ ਦੇ ਅੰਦਰ ਹੈ। ਇਹੋ ਪਲਟੋ ਸਾਹਿਬ ਕਹਿੰਦੇ, ਸਾਹਿਬ ਸਾਹਿਬ ਕਿਆ ਕਰੇ ਸਾਹਿਬ ਤੇਰੇ ਪਾਸ। ਕਿਹੜੇ ਪਰਮਾਤਮਾ ਨੂੰ ਜੰਗਲਾਂ ਪਹਾੜਾਂ 'ਚੋਂ, ਇੱਟਾਂ ਪੱਥਰਾਂ 'ਚੋਂ, ਸਰੋਵਰਾਂ 'ਚੋਂ ਢੂੰਡਦੇ ਫਿਰਦੇ ਹੋ? ਉਹ ਤਾਂ 24 ਘੰਟੇ ਤੁਹਾਡੇ ਸਾਥ ਹੈ। ਕਿਆ ਤੁਹਾਡੇ ਸਰੀਰ ਅੰਦਰ ਬੈਠਾ ਹੋਇਆ ਹੈ, ਤੁਹਾਡੀ ਦੇਹ ਔਰ ਤੁਹਾਡੇ ਵਜੂਦ ਅੰਦਰ ਬੈਠਾ ਹੋਇਆ ਹੈ। ਇਹੋ ਕ੍ਰਾਈਸਟ ਨੇ ਕਿਹਾ ਸੀ, ਰਿਪੈਂਟ ਕਿੰਗਡਮ ਆਫ ਗॉड ਇਜ਼ ਵਿਦਨ ਯੂ। ਜੋ ਕੁਝ ਪਿਛਲੇ ਜਨਮਾਂ ਅੰਦਰ ਤੁਸੀਂ ਕਰਮ ਕਰ ਬੈਠੇ ਹੋ, ਉਹਨਾਂ ਦਾ ਪਛਤਾਪ ਕਰੋ, ਉਹਨਾਂ ਦਾ ਹਿਸਾਬ ਕਿਤਾਬ ਖਤਮ ਕਰੋ। ਪਰਮਾਤਮਾ ਕਿਤੇ ਬਾਹਰ ਨਹੀਂ ਹੈ, ਤੁਹਾਡੇ ਸਰੀਰ ਦੇ ਅੰਦਰ ਹੈ, ਤੁਹਾਡੀ ਦੇਹ ਔਰ ਤੁਹਾਡੇ ਵਜੂਦ ਦੇ ਅੰਦਰ ਹੈ। ਇਸੇ ਵਾਸਤੇ ਮਹਾਤਮਾ ਕਹਿੰਦੇ ਹਨ ਕਿ ਅਗਰ ਕੋਈ ਸੱਚੇ ਤੋਂ ਸੱਚਾ ਗੁਰਦੁਆਰਾ ਹੈ, ਮੰਦਰ ਹੈ, ਮਸਜਿਦ ਹੈ, ਠਾਕਰ ਦੁਆਰਾ ਹੈ, ਸਿਰਫ ਸਾਡਾ ਸਰੀਰ, ਸਾਡੀ ਦੇਹ ਔਰ ਸਾਡਾ ਵਜੂਦ ਹੈ। ਰਿਸ਼ੀਆਂ ਮੁਨੀਆਂ ਨੇ ਸਾਡੀ ਦੇਹ ਨੂੰ ਇਸੇ ਕਾਰਨ ਨਰ ਨਰੈਣੀ ਦੇਹ ਕਹਿ ਕੇ ਯਾਦ ਕੀਤਾ ਹੈ। ਇਹ ਉਹ ਦੇਹ ਹੈ ਜਿਹੜੀ ਨਾਰਾਇਣ ਨੇ ਖੁਦ ਪੈਦਾ ਕੀਤੀ ਹੈ, ਜਿਸ ਦੇ ਅੰਦਰ ਨਾਰਾਇਣ ਖੁਦ ਬੈਠਾ ਹੈ, ਜਿਸ ਦੇ ਅੰਦਰੋਂ ਹੀ ਆਤਮਾ ਨੂੰ ਨਾਰਾਇਣ ਹੋਣ ਦਾ ਫਖਰ ਹਾਸਲ ਹੋ ਸਕਦਾ ਹੈ। ਉਹ ਕਿਹੜੀ ਜਗ੍ਹਾ ਹੈ? ਉਹ ਸਾਡਾ ਸਰੀਰ ਹੈ। ਕ੍ਰਾਈਸਟ ਕਹਿੰਦਾ ਹੈ, ਸਾਡੇ ਸਰੀਰ ਨੂੰ ਟੈਂਪਲ ਆਫ ਲਿਵਿੰਗ ਗਾਡ ਕਹਿ ਕੇ ਸਮਝਾਉਂਦਾ ਹੈ। ਇਹ ਉਹ ਮੰਦਰ ਹੈ ਜਿਸ ਦੇ ਅੰਦਰ ਜ਼ਿੰਦਾ ਪਰਮਾਤਮਾ ਵਸਦਾ ਹੈ। ਔਰ ਗੁਰੂ ਨਾਨਕ ਸਾਹਿਬ ਤਾਂ ਸਾਫ਼ ਹੀ ਲਿਖਦੇ ਹਨ, ਹਰ ਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਅਸੀਂ ਹਰਿਮੰਦਰ ਕਿਸ ਨੂੰ ਕਹਿੰਦੇ ਹਾਂ? ਜਿੱਥੇ ਹਰੀ ਵਸਦਾ ਹੈ, ਪਰਮਾਤਮਾ ਵਸਦਾ ਹੈ।
ਕਿਉਂਕਿ ਉਹ ਸਾਡੇ ਸਰੀਰ ਅੰਦਰ ਵਸਦਾ ਹੈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ, ਅਗਰ ਅਸਲੀ ਬਾਲਕ ਦੇ ਰਹਿਣ ਦਾ ਹਰਮੰਦਰ ਪੁੱਛਦੇ ਹੋ, ਉਹ ਤੁਹਾਡਾ ਸਰੀਰ ਹੈ। ਕਿਉਂਕਿ ਜਦੋਂ ਵੀ ਪਰਮਾਤਮਾ ਦੇ ਮਿਲਣ ਦਾ ਤੁਹਾਨੂੰ ਗਿਆਨ ਹੋਵੇਗਾ, ਕੇਵਲ ਤੁਹਾਨੂੰ ਤੁਹਾਡੇ ਸਰੀਰ ਦੇ ਅੰਦਰੋਂ ਹੋਵੇਗਾ, ਤੁਹਾਨੂੰ ਤੁਹਾਡੀ ਦੇਹ ਔਰ ਤੁਹਾਡੇ ਵਜੂਦ ਦੇ ਅੰਦਰੋਂ ਹੋਵੇਗਾ। ਹੁਣ ਮਨ ਵਿੱਚ ਖਿਆਲ ਆਉਂਦਾ ਹੈ ਕਿ ਸਾਨੂੰ ਪਰਮਾਤਮਾ ਅੰਦਰ ਨਜ਼ਰ ਕਿਉਂ ਨਹੀਂ ਆਉਂਦਾ। ਅਸੀਂ ਅੱਖਾਂ ਬੰਦ ਕਰਦੇ ਹਾਂ, ਸਾਨੂੰ ਤਾਂ ਆਪਣੇ ਅੰਦਰ ਅੰਧੇਰਾ ਹੀ ਅੰਧੇਰਾ ਨਜ਼ਰ ਆਉਂਦਾ ਹੈ। ਇੱਥੇ ਗੁਰੂ ਸਾਹਿਬ ਕਹਿੰਦੇ, ਸਾਡੇ ਔਰ ਮਾਲਕ ਦੇ ਦਰਮਿਆਨ ਅਗਰ ਕੋਈ ਰੁਕਾਵਟ ਹੈ, ਸਾਡੇ ਮਨ ਦੀ ਰੁਕਾਵਟ ਹੈ। ਇਸੇ ਵਾਸਤੇ ਲਿਖਦੇ ਹਨ, ਨਾਨਕ ਮਨ ਜੀਤੇ ਜਗ ਜੀਤ। ਅਗਰ ਤੁਸੀਂ ਮਨ ਨੂੰ ਜਿੱਤ ਲਵੋਗੇ, ਤੁਸੀਂ ਸਾਰੇ ਦੁਨੀਆ ਦੇ ਬਣਾਉਣ ਵਾਲੇ ਨੂੰ ਜਿੱਤ ਲਵੋਗੇ। ਤੁਹਾਨੂੰ ਪਤਾ ਹੈ ਇਹ ਮਨ ਹੀ ਤਾਂ ਹੈ ਆਪਣਾ, ਜਿਸ ਦੇ ਤਾਬੇ ਹੋ ਕੇ ਭਰਾ ਦਾ ਦੁਸ਼ਮਣ ਹੈ, ਕੌਮ ਦੀ ਦੁਸ਼ਮਣ ਹੈ, ਮਜ਼ਹਬ ਦਾ ਦੁਸ਼ਮਣ ਹੈ, ਮੁਲਕ ਦਾ ਦੁਸ਼ਮਣ ਹੈ। ਕਿਸ ਤਰ੍ਹਾਂ ਲੋਕ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਹੋਏ ਬੈਠੇ ਹਨ। ਤੁਸੀਂ ਰੋਜ਼ ਸੁਣਦੇ ਹੋ, ਅਖਬਾਰਾਂ ਵਿੱਚ ਪੜ੍ਹਦੇ ਹੋ। ਇਹ ਜੋ ਵੀ ਸਾਨੂੰ ਉਂਗਲੀਆਂ ਤੇ ਟਪਾ ਰਿਹਾ ਹੈ, ਸਾਡਾ ਮਨ ਟਪਾਉਣ ਲੱਗਾ ਹੋਇਆ ਹੈ। ਜਿਤਨਾ ਚਿਰ ਮਨ ਤੇ ਹਾਵੀ ਨਹੀਂ ਹੁੰਦੇ, ਮਨ ਦੀ ਰੁਕਾਵਟ ਨੂੰ ਰਸਤੇ 'ਚੋਂ ਦੂਰ ਨਹੀਂ ਕਰਦੇ, ਉਤਨਾ ਅਰਸਾ ਬੇਸ਼ੱਕ ਪਰਮਾਤਮਾ ਸਾਡੇ ਸਰੀਰ ਅੰਦਰ ਬੈਠਾ ਹੈ, ਅਸੀਂ ਕਦੇ ਵੀ ਆਪਣੇ ਅੰਦਰੋਂ ਪਰਮਾਤਮਾ ਨੂੰ ਪਾ ਨਹੀਂ ਸਕਦੇ। ਮਨ ਦੀ ਰੁਕਾਵਟ ਨੂੰ ਦੂਰ ਕਰਨ ਦਾ ਕੀ ਮਤਲਬ ਹੈ? ਜਿਸ ਤਰ੍ਹਾਂ ਆਤਮਾ ਪਰਮਾਤਮਾ ਦੀ ਅੰਸ਼ ਹੈ, ਮਨ ਵੀ ਕੋਈ ਛੋਟੀ ਜਿਹੀ ਚੀਜ਼ ਨਹੀਂ ਹੈ, ਇਹ ਵੀ ਬ੍ਰਹਮ ਦੀ ਅੰਸ਼ ਹੈ, ਤਿਰਕੁਟੀ ਦਾ ਰਹਿਣ ਵਾਲਾ ਹੈ। ਲੇਕਿਨ ਵਿਸ਼ਿਆਂ ਵਕਾਰਾਂ, ਸ਼ਰਾਬਾਂ, ਕਬਾਬਾਂ, ਇੰਦਰੀਆਂ ਦੇ ਭੋਗਾਂ ਦੀ ਲੱਜ਼ਤ ਹਾਸਲ ਕਰਕੇ ਆਪਣੇ ਆਪ ਨੂੰ ਖੋ ਬੈਠਾ ਹੈ, ਆਪਣੇ ਅਸਲ ਨੂੰ ਖੋ ਬੈਠਾ ਹੈ। ਔਰ ਜੋ ਮਨ ਕਰਮ ਕਰਦਾ ਹੈ, ਉਸ ਦਾ ਨਤੀਜਾ ਸਾਥ ਸਾਡੀ ਆਤਮਾ ਨੂੰ ਭੁਗਤਣਾ ਪੈਂਦਾ ਹੈ। ਜਿਤਨਾ ਅਰਸਾ ਸਾਡੀ ਆਤਮਾ ਮਨ ਦਾ ਸਾਥ ਨਹੀਂ ਛੱਡਦੀ, ਨਾ ਕਦੇ ਆਤਮਾ ਨੂੰ ਆਪਣੇ ਆਪ ਦੀ ਸੋਝੀ ਆਉਂਦੀ ਹੈ, ਨਾ ਕਦੇ ਆਤਮਾ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਿਲ ਬਣਦੀ ਹੈ, ਨਾ ਇਹ ਵਾਪਸ ਜਾ ਕੇ ਮਾਲਿਕ ਦੇ ਮਿਲਣ ਦੇ ਕਾਬਿਲ ਬਣਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸੋ ਜਨ ਨਿਰਮਲ ਜਿਨ ਆਪ ਪਛਾਤਾ। ਉਹ ਸ਼ਖਸ ਨਿਰਮਲ ਹਨ, ਪਿਓਰ ਹਨ, ਪਵਿੱਤਰ ਹਨ, ਜਿਹੜੇ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਿਲ ਬਣ ਜਾਂਦੇ ਹਨ। ਆਪਣੇ ਆਪ ਨੂੰ ਕਦੋਂ ਪਹਿਚਾਨਦੇ ਹਾਂ? ਜਦੋਂ ਅਸੀਂ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਹੋ ਜਾਂਦੇ ਹਾਂ, ਜਦੋਂ ਸਾਡੇ ਆਤਮਾ ਤੋਂ ਸਭ ਗੰਦੇ ਗਲਾਫ ਉਤਰ ਜਾਂਦੇ ਹਨ, ਜਦੋਂ ਰੂਹ ਔਰ ਮਨ ਦੀ ਗੱਠ ਖੁੱਲ੍ਹ ਜਾਂਦੀ ਹੈ, ਫਿਰ ਸਾਨੂੰ ਆਪਣੇ ਆਪ ਦਾ ਪਤਾ ਲੱਗਦਾ ਹੈ। ਤੁਸੀਂ ਦੇਖੋ, ਬੱਦਲਾਂ ਦੇ ਅੰਦਰ ਪਾਣੀ ਕਿਤਨਾ ਸਾਫ਼ ਸੁਥਰਾ ਹੁੰਦਾ ਹੈ, ਲੇਕਿਨ ਜਦੋਂ ਬਰਸਾਤ ਬਣ ਕੇ ਜ਼ਮੀਨ 'ਤੇ ਆਉਂਦਾ ਹੈ, ਕਿਤਨੀਆਂ ਇੰਪਿਓਰਿਟੀਜ਼ ਇਕੱਠੀਆਂ ਕਰ ਲੈਂਦਾ ਹੈ, ਗੰਦਗੀ ਇਕੱਠੀ ਕਰ ਲੈਂਦਾ ਹੈ, ਬਦਬੂ ਆਉਂਦੀ ਹੈ। ਆਖਰ ਆਪਣੇ ਆਪ ਨੂੰ ਗੰਦਗੀ ਦਾ ਹਿੱਸਾ ਸਮਝਣਾ ਸ਼ੁਰੂ ਕਰ ਦਿੰਦਾ ਹੈ। ਜਿਸ ਵਕਤ ਉਸਨੂੰ ਸੂਰਜ ਦੀ ਤਪਸ਼ ਔਰ ਗਰਮੀ ਮਿਲਦੀ ਹੈ, ਬੁਖਾਰਾਤ ਬਣ ਕੇ ਗੰਦਗੀ ਨੂੰ ਛੱਡਦਾ ਹੈ, ਉਹਨੂੰ ਹੋਸ਼ ਆ ਜਾਂਦੀ ਹੈ। ਗੰਦਗੀ ਕੋਈ ਹੋਰ ਚੀਜ਼ ਹੈ, ਮੈਂ ਕੋਈ ਹੋਰ ਚੀਜ਼ ਹਾਂ। ਮੈਂ ਐਵੇਂ ਗੰਦਗੀ ਦਾ ਸਾਥ ਲੈ ਕੇ ਆਪਣੇ ਆਪ ਨੂੰ ਗੰਦਗੀ ਸਮਝੀ ਬੈਠਾ ਸੀ। ਜਿਸ ਵਕਤ ਗੰਦਗੀ ਤੋਂ ਅਲੱਗਾ ਹੁੰਦਾ ਹੈ, ਫਿਰ ਉਹਨੂੰ ਆਪਣੇ ਅਸਲ ਦਾ ਪਤਾ ਲੱਗਦਾ ਹੈ ਕਿ ਅਸਮਾਨ ਦੇ ਅੰਦਰ ਬੱਦਲ ਹਨ, ਸਿੱਧਾ ਜਾ ਕੇ ਬੱਦਲਾਂ ਵਿੱਚ ਸਮਾ ਜਾਂਦਾ ਹੈ। ਇਹ ਸਾਡੇ ਹਰ ਇੱਕ ਦੇ ਆਤਮਾ ਦੀ ਹਾਲਤ ਹੈ, ਕਿਉਂਕਿ ਪਰਮਾਤਮਾ ਦੀ ਅੰਸ਼ ਹੈ। ਅਸੀਂ ਉਹ ਸਤਨਾਮ ਸਮੁੰਦਰ ਦੇ ਕਤਰੇ ਹਾਂ, ਲੇਕਿਨ ਮਨ ਦਾ ਸਾਥ ਲੈਣ ਕਰਕੇ ਆਪਣੇ ਆਪ ਨੂੰ ਬਿਲਕੁਲ ਖੋ ਬੈਠੇ ਹਾਂ। ਜਿਤਨਾ ਚਿਰ ਮਨ ਆਪਣੇ ਟਿਕਾਣੇ ਨਹੀਂ ਪਹੁੰਚਦਾ, ਆਤਮਾ ਇਸ ਦੇ ਪੰਜੇ ਤੋਂ ਕਦੇ ਆਜ਼ਾਦ ਨਹੀਂ ਹੋ ਸਕਦਾ। ਇਸੇ ਵਾਸਤੇ ਆਪੋ ਆਪਣੀ ਅਕਲ ਦੇ ਮੁਤਾਬਕ ਹਜ਼ਾਰਾਂ ਯੁਕਤੀਆਂ ਔਰ ਤਰੀਕਿਆਂ ਦੇ ਨਾਲ ਅਸੀਂ ਦੁਨੀਆ ਦੇ ਜੀ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਪ ਤਪ ਕਰਦੇ ਹਾਂ, ਪੂਜਾ ਪਾਠ ਕਰਦੇ ਹਾਂ, ਪੁੰਨ ਦਾਨ ਕਰਦੇ ਹਾਂ, ਘਰ-ਬਾਰ ਛੱਡ ਕੇ ਜੰਗਲਾਂ ਪਹਾੜਾਂ ਵਿੱਚ ਛੁਪ ਕੇ ਬੈਠ ਜਾਂਦੇ ਹਾਂ। ਰੋਜ਼ ਮੰਦਰਾਂ ਮਸਤਾਂ ਗੁਰਦੁਆਰਿਆਂ ਵਿੱਚ ਜਾਂਦੇ ਹਾਂ, ਗ੍ਰੰਥ ਪੋਥੀਆਂ ਵੇਦ ਸ਼ਾਸਤਰ ਪੜ੍ਹਦੇ ਹਾਂ। ਇਹ ਸਾਰੇ ਸਾਧਨ, ਸਾਰੇ ਤਰੀਕੇ ਕੇਵਲ ਆਪਾਂ ਇੱਕ ਮਨ ਨੂੰ ਹੀ ਕਾਬੂ ਕਰਨ ਵਾਸਤੇ ਕਰਦੇ ਹਾਂ। ਅਸੀਂ ਹੱਠ ਕਰਮਾਂ ਦੇ ਜ਼ਰੀਏ, ਡਿਸਿਪਲਿਨ ਦੇ ਜ਼ਰੀਏ
ਜ਼ਬਰਦਸਤੀ ਆਪਣੇ ਖਿਆਲ ਨੂੰ ਦੁਨੀਆ 'ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਅੱਗੇ ਜਾ ਕੇ ਸਾਡਾ ਕਿਤੇ ਮਨ ਨਹੀਂ ਲੱਗਦਾ, ਦੁਨੀਆ ਵਿੱਚ ਹੀ ਰਿਐਕਟ ਔਰ ਰਿਬਾਊਂਡ ਕਰਨਾ ਸ਼ੁਰੂ ਕਰ ਦਿੰਦਾ ਹੈ। ਜ਼ਬਰਦਸਤੀ ਮਨ ਨੂੰ ਦੁਨੀਆ 'ਚੋਂ ਨਿਕਾਲਣਾ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਕਹਿੰਦੇ, ਤੁਸੀਂ ਸੱਪ ਨੂੰ ਪਕੜ ਕੇ ਘੇਰ ਘੂਰ ਕੇ ਇੱਕ ਪਟਾਰੀ ਵਿੱਚ ਬੰਦ ਕਰ ਲੈਂਦੇ ਹੋ। ਪਟਾਰੀ ਵਿੱਚ ਬੰਦ ਕਰਨ ਦੇ ਨਾਲ ਅਸੀਂ ਬੇਖੌਫ ਨਹੀਂ ਹੋ ਸਕਦੇ, ਸਾਨੂੰ ਹਾਲੇ ਵੀ ਜਾਨ ਦਾ ਖਤਰਾ ਹੈ। ਕਿਹੜੇ ਵੇਲੇ ਸੱਪ ਨੇ ਪਟਾਰੀ 'ਚੋਂ ਨਿਕਲ ਕੇ ਡੰਗ ਮਾਰਨਾ ਹੈ, ਕਦੇ ਆਪਣੀ ਆਦਤ ਤੋਂ ਬਾਅਦ ਨਹੀਂ ਆਉਂਦਾ। ਅਗਰ ਉਸੇ ਸੱਪ ਨੂੰ ਪਕੜ ਕੇ ਅਸੀਂ ਜ਼ਹਿਰ ਦੀ ਥੈਲੀ ਕੱਢ ਦਈਏ, ਉਹ ਸੱਪ ਹੀ ਹਾਰਮਲੈਸ ਹੋ ਜਾਂਦਾ ਹੈ, ਭਾਵੇਂ ਸਾਰਾ ਦਿਨ ਆਪਾਂ ਉਸ ਨੂੰ ਗਲ ਵਿੱਚ ਪਾਈ ਫਿਰੀਏ। ਸੋ ਇਸੇ ਤਰ੍ਹਾਂ ਮਹਾਤਮਾ ਸਾਨੂੰ ਪਿਆਰ ਦੇ ਨਾਲ ਸਮਝਾਉਂਦੇ ਹਨ, ਹੱਠ ਕਰਮਾਂ ਦੇ ਜ਼ਰੀਏ ਮਨ 'ਤੇ ਥੋੜ੍ਹਾ ਬਹੁਤ ਟੈਂਪਰੇਰੀ ਰਿਲੀਫ ਹਾਸਲ ਕਰ ਲੈਂਦੇ ਹਾਂ। ਜਦੋਂ ਫਿਰ ਦੁਨੀਆ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹ ਮਨ ਉਂਗਲੀਆਂ 'ਤੇ ਨਚਾਉਣਾ ਸ਼ੁਰੂ ਕਰ ਦਿੰਦਾ ਹੈ। ਬਲਕਿ ਨਾਰਮਲ ਹਿਊਮਨ ਬੀਇੰਗਸ ਤੋਂ ਸਾਡੀ ਹਾਲਤ ਬਦਤਰ ਔਰ ਬੁਰੀ ਹੋ ਜਾਂਦੀ ਹੈ। ਜਿਤਨਾ ਕਿਸੇ ਚੀਜ਼ ਨੂੰ ਕੋਈ ਦਬਾਉਂਦਾ ਹੈ, ਉਤਨਾ ਉਹ ਜ਼ਿਆਦਾ ਰਿਐਕਟ ਕਰਦਾ ਹੈ। ਹਜ਼ੂਰ ਫਰਮਾਇਆ ਕਰਦੇ ਸਨ ਕਿ ਜ਼ਬਰਦਸਤੀ ਮਨ ਨੂੰ ਦੁਨੀਆ 'ਚੋਂ ਨਿਕਾਲਣਾ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਤੁਸੀਂ ਇੱਕ ਬਦਮਾਸ਼ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਹੋ। ਜਿਤਨਾ ਅਰਸਾ ਉਹ ਪੁਲਿਸ ਦੇ ਹਿਰਾਸਤ ਦੇ ਅੰਦਰ ਹੈ, ਅਸੀਂ ਜ਼ਰੂਰ ਉਸ ਦੀਆਂ ਸ਼ਰਾਰਤਾਂ ਤੋਂ ਬਚੇ ਰਹਿੰਦੇ ਹਾਂ। ਜਦੋਂ ਉਸ ਨੂੰ ਪੁਲਿਸ ਥਾਣੇ 'ਚੋਂ ਛੁੱਟੀ ਦੇ ਦਿੰਦੀ ਹੈ, ਬਸਤੀ ਅੰਦਰ ਆ ਕੇ ਵੈਸੀਆਂ ਸ਼ਰਾਰਤਾਂ ਕਰਦਾ ਹੈ। ਅਗਰ ਅਸੀਂ ਉਸ ਨੂੰ ਪੁਲਿਸ ਦੇ ਹਵਾਲੇ ਕਰਨ ਦੀ ਬਜਾਏ ਸਮਝਾ ਕੇ ਭਲਾ ਮਾਨਸ ਇਨਸਾਨ ਬਣਾ ਲਈਏ, ਉਸ ਦੀਆਂ ਸ਼ਰਾਰਤਾਂ ਤੋਂ ਆਪਾਂ ਹਮੇਸ਼ਾ ਵਾਸਤੇ ਬਚ ਜਾਂਦੇ ਹਾਂ। ਇਸ ਵਾਸਤੇ ਮਹਾਤਮਾ ਕਹਿੰਦੇ, ਹਠਕਰਮਾਂ ਦੇ ਜ਼ਰੀਏ, ਡਿਸਿਪਲਿਨ ਦੇ ਜ਼ਰੀਏ ਤੁਸੀਂ ਹਮੇਸ਼ਾ ਵਾਸਤੇ ਕਦੇ ਵੀ ਮਨ ਨੂੰ ਕਾਬੂ ਨਹੀਂ ਕਰ ਸਕਦੇ। ਅਗਰ ਤੁਸੀਂ ਮਨ ਨੂੰ ਕਾਬੂ ਕਰਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਉਹਦੀ ਨੇਚਰ ਔਰ ਤਬੀਅਤ ਦੇ ਮੁਤਲਕ ਬੜੀ ਸੋਚ ਔਰ ਵਿਚਾਰ ਕਰਨੀ ਪੈਂਦੀ ਹੈ। ਅਸੀਂ ਦੇਖਦੇ ਹਾਂ ਕਿ ਸਾਡਾ ਮਨ ਲੱਜ਼ਤ ਦਾ ਆਸ਼ਿਕ ਹੈ। ਇੱਕ ਚੀਜ਼ ਨਾਲ ਪਿਆਰ ਕਰਦੇ ਹਾਂ, ਉਸ ਤੋਂ ਅਗਰ ਕੋਈ ਸਾਫ਼ ਸੁਥਰੀ ਚੀਜ਼ ਨਜ਼ਰ ਆ ਜਾਵੇ, ਪਹਿਲੀ ਨੂੰ ਛੱਡ ਕੇ ਦੂਸਰੀਆਂ ਚੀਜ਼ਾਂ ਮਗਰ ਦੌੜਨਾ ਸ਼ੁਰੂ ਕਰ ਦਿੰਦੇ ਹਾਂ। ਕੋਈ ਵੀ ਦੁਨੀਆ ਦਾ ਮੋਹ, ਕੋਈ ਵੀ ਦੁਨੀਆ ਦਾ ਪਿਆਰ ਸਾਡੇ ਮਨ ਨੂੰ ਹਮੇਸ਼ਾ ਵਾਸਤੇ ਲੈ ਕੇ ਖੜਾ ਨਹੀਂ ਹੋ ਸਕਦਾ। ਉਹ ਸ਼ਕਲਾਂ, ਉਹ ਪਦਾਰਥ ਜਿਨ੍ਹਾਂ ਨੂੰ ਕਿਸੇ ਵਕਤ ਆਪਣਾ ਬਣਾਉਣ ਵਾਸਤੇ ਜ਼ਿੰਦਗੀ ਤੱਕ ਦੇਣ ਨੂੰ ਤਿਆਰ ਹੋ ਜਾਂਦੇ ਹਾਂ, ਐਸੇ ਸਮੇਂ ਔਰ ਵਕਤ ਆਉਂਦੇ ਹਨ ਜਦੋਂ ਸਾਡਾ ਮਨ ਉਹਨਾਂ ਸ਼ਕਲਾਂ ਨੂੰ ਨਫ਼ਰਤ ਕਰਨੀ ਸ਼ੁਰੂ ਕਰ ਦਿੰਦਾ ਹੈ। ਸਾਰੀ ਜ਼ਿੰਦਗੀ ਆਪਣੀ ਅੱਖਾਂ ਅੱਗੇ ਰੱਖ ਕੇ ਦੇਖੋ, ਬਚਪਨ ਦੇ ਅੰਦਰ ਸਾਡਾ ਮਾਤਾ ਪਿਤਾ ਨਾਲ ਕਿਤਨਾ ਪਿਆਰ ਹੁੰਦਾ ਸੀ। 2 ਮਿੰਟ ਸਾਡੇ ਅੱਖਾਂ ਤੋਂ ਦੂਰ ਚਲੇ ਜਾਂਦੇ ਸੀ, ਤੁਸੀਂ ਦੇਖ ਲਓ ਅਸੀਂ ਚੀਖਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਸੀ। ਲੇਕਿਨ ਜਿਸ ਵਕਤ 2-3 ਭੈਣ ਭਾਈ ਹੋ ਜਾਂਦੇ ਹਨ, ਆਪਾਂ ਉਹਨਾਂ ਦੇ ਪਿਆਰ ਵਿੱਚ ਲੱਗ ਜਾਂਦੇ ਹਾਂ। ਜਿਸ ਵਕਤ ਸਕੂਲਾਂ ਕਾਲਜਾਂ ਵਿੱਚ ਜਾਂਦੇ ਹਾਂ, ਉਹ ਪਿਆਰ ਸਾਡਾ ਯਾਰਾਂ ਦੋਸਤਾਂ ਨਾਲ ਹੋ ਜਾਂਦਾ ਹੈ। ਸ਼ਾਦੀ ਹੁੰਦੀ ਹੈ, ਬੀਵੀ ਬਾਲ ਬੱਚਿਆਂ ਨਾਲ ਹੋ ਜਾਂਦਾ ਹੈ। ਬਜ਼ੁਰਗ ਹੁੰਦੇ ਹਾਂ, ਕੌਮਾਂ ਮਜ਼ਹਬਾਂ ਮੁਲਕਾਂ ਤੱਕ ਜਾ ਕੇ ਫੈਲ ਜਾਂਦਾ ਹੈ। ਇੱਕ ਪਿਆਰ ਹੈ, ਕਿਤਨੀਆਂ ਸ਼ਕਲਾਂ ਬਦਲਦਾ ਹੈ, ਕਿਤਨੇ ਰੂਪ ਬਦਲਦਾ ਹੈ, ਲੇਕਿਨ ਕੋਈ ਵੀ ਪਿਆਰ ਸਾਡੇ ਮਨ ਨੂੰ ਹਮੇਸ਼ਾ ਵਾਸਤੇ ਕਦੇ ਵੀ ਲੈ ਕੇ ਖੜਾ ਨਹੀਂ ਹੋ ਸਕਦਾ। ਇਸ ਵਾਸਤੇ ਮਹਾਤਮਾ ਕਹਿੰਦੇ ਕਿ ਜਿਤਨਾ ਚਿਰ ਸਾਡੇ ਮਨ ਨੂੰ ਦੁਨੀਆ ਦੇ ਮੋਹ ਔਰ ਪਿਆਰ ਤੋਂ ਉੱਚਾ ਔਰ ਸੁੱਚਾ ਪਿਆਰ ਨਹੀਂ ਮਿਲੇਗਾ, ਇਹ ਦੁਨੀਆ ਦਾ ਮੋਹ, ਦੁਨੀਆ ਦਾ ਪਿਆਰ ਕਦੇ ਛੱਡਣ ਨੂੰ ਤਿਆਰ ਨਹੀਂ ਹੁੰਦਾ। ਅਗਰ ਇਹ ਕੰਗਾਲ ਕੌਡੀਆਂ ਮੰਗਦਾ ਫਿਰਦਾ ਹੈ, ਤੁਸੀਂ ਇੱਕ ਕੌਡੀ ਲੈਣ ਦੀ ਕੋਸ਼ਿਸ਼ ਕਰੋ, ਤੁਹਾਡੇ ਨਾਲ ਮਰਨ ਤੱਕ ਜਾਏਗਾ। ਤੁਸੀਂ 10 ਰੁਪਏ ਦਾ ਨੋਟ ਉਹਦੇ ਹੱਥ ਵਿੱਚ ਦੇ ਦਿਓ, ਕੌਡੀਆਂ ਵਾਲੀ ਮੋਠੋਰੀ ਆਪਣੇ ਆਪ ਹੀ ਢਿੱਲੀ ਹੋ ਜਾਂਦੀ ਹੈ। ਲੜਕੀਆਂ ਗੁੱਡੀਆਂ ਪਟੋਲਿਆਂ ਨਾਲ ਉਤਨਾ ਖੇਲਦੀਆਂ ਹਨ ਜਿਤਨਾ ਚਿਰ ਉਹਨਾਂ ਦੀ ਸ਼ਾਦੀ ਨਹੀਂ ਹੁੰਦੀ। ਸ਼ਾਦੀ ਤੋਂ ਬਾਅਦ ਕੌਣ ਗੁੱਡੀਆਂ ਪਟੋਲਿਆਂ ਦੀ ਪਰਵਾਹ ਕਰਦਾ ਹੈ? ਉਹ ਕਿਸ ਚੀਜ਼ ਦੀ ਲੱਜ਼ਤ ਹੈ, ਕਿਸ ਚੀਜ਼ ਦਾ ਪਿਆਰ ਹੈ? ਇੱਥੇ ਗੁਰੂ ਸਾਹਿਬ ਕਹਿੰਦੇ, ਨਾਮ ਮਿਲੇ ਮਨ ਤ੍ਰਿਪਤੀਏ, ਬਿਨ ਨਾਮੇ ਤਿਰਗ ਜੀਵਾ। ਸਾਡਾ ਮਨ ਜਿਹੜਾ ਵਿਸ਼ਿਆਂ ਵਕਾਰਾਂ, ਸ਼ਰਾਬਾਂ, ਕਬਾਬਾਂ, ਇੰਦਰੀਆਂ ਦੇ ਭੋਗਾਂ ਵਿੱਚ ਫਸ ਕੇ ਭਟਕਦਾ ਫਿਰਦਾ ਹੈ, ਹਿਰਨ ਦੀ ਤਰ੍ਹਾਂ ਤੜਫਦਾ ਫਿਰਦਾ ਹੈ, ਕਿਸੇ ਜਗ੍ਹਾ ਨਹੀਂ ਟਿਕਦਾ।
ਜਿਸ ਵਕਤ ਇਸ ਨੂੰ ਅੰਮ੍ਰਿਤ ਭਰਿਆ ਹੋਇਆ ਅੰਦਰੋਂ ਨਾਮ ਮਿਲ ਜਾਂਦਾ ਹੈ, ਇਸ ਦੇ ਅੰਦਰ ਤ੍ਰਿਪਤ ਆ ਜਾਂਦੀ ਹੈ, ਇਸ ਦੇ ਅੰਦਰ ਸੰਤੋਖ ਆ ਜਾਂਦਾ ਹੈ, ਇਸ ਦੇ ਅੰਦਰ ਸ਼ਾਂਤੀ ਆ ਜਾਂਦੀ ਹੈ। ਉਸ ਅੰਮ੍ਰਿਤ ਤੋਂ ਬਗੈਰ ਅਸੀਂ ਕਿਤਨੀ ਕੋਸ਼ਿਸ਼ ਕਰ ਲਈਏ, ਸਾਡੇ ਮਨ ਅੰਦਰ ਸਬਰ ਨਹੀਂ ਆਉਂਦਾ, ਸਾਡੇ ਮਨ ਅੰਦਰ ਸੰਤੋਖ ਨਹੀਂ ਆਉਂਦਾ, ਕਿਉਂਕਿ ਮਨ ਹਮੇਸ਼ਾ ਖਾਸ਼ਾਂ ਕਰਦਾ ਰਹਿੰਦਾ ਹੈ, ਮਨ ਤ੍ਰਿਸ਼ਨਾ ਕਰਦਾ ਰਹਿੰਦਾ ਹੈ। ਜੋ ਕੁਝ ਪਰਮਾਤਮਾ ਦੇਈ ਜਾਂਦਾ ਹੈ ਉਸ ਦਾ ਤੇ ਅਸੀਂ ਕਦੇ ਸ਼ੁਕਰ ਨਹੀਂ ਕਰਦੇ। ਦਿਨ ਰਾਤ ਫਿਰ ਵੀ ਪਰਮਾਤਮਾ ਕੋਲੋਂ ਮੰਗਦੇ ਹੀ ਰਹਿੰਦੇ ਹਾਂ। ਇਹ ਲੋਭ ਰੂਪੀ ਕੁੱਤਾ ਦਿਨ ਰਾਤ ਸਾਡੇ ਅੰਦਰ ਭੌਂਕਦਾ ਰਹਿੰਦਾ ਹੈ। ਅਗਰ ਮਾਲਿਕ ਨੇ 1 ਲੱਖ ਰੁਪਏ ਦਿੱਤਾ ਹੈ, 10 ਲੱਖ ਦੀ ਸਾਨੂੰ ਜ਼ਰੂਰਤ ਹੈ, 10 ਲੱਖ ਦੇ ਦੇਵੇ, ਕਰੋੜ ਦੀ ਜ਼ਰੂਰਤ ਹੈ। ਇੱਕ ਕੋਠੀ ਬਣ ਗਈ ਹੈ, ਦੂਸਰੀ ਕੋਠੀ ਪਹਾੜ ਤੇ ਚਾਹੀਦੀ ਹੈ। ਔਰ ਕਿਸੇ ਚੀਜ਼ ਤੇ ਸਾਡਾ ਲੱਕ ਨਹੀਂ ਆਉਂਦਾ। ਅਗਰ ਸਾਨੂੰ ਕਿੱਲਾ ਵੱਡਾ ਮਾਲਕ ਅਫਸਰ ਬਣਾ ਦੇਵੇ, ਉਸ ਤੋਂ ਵੀ ਸਾਨੂੰ ਉਚਲੀ ਕੋਠੀ ਚਾਹੀਦੀ ਹੈ। ਅਸੀਂ ਬਾਹਰ ਦੀ ਤਰਫ ਨਜ਼ਰ ਮਾਰ ਕੇ ਨਹੀਂ ਦੇਖਦੇ ਕਿ ਲੋਕ ਵਿਚਾਰੇ ਸੜਕਾਂ ਤੇ ਬਗੈਰ ਕੱਪੜਿਆਂ ਤੋਂ, ਛੱਤ ਤੋਂ ਬਗੈਰ ਪਏ ਹੋਏ ਹਨ। ਅੱਧੀ ਦੁਨੀਆ ਭੁੱਖੀ ਸੌਂਦੀ ਹੈ ਔਰ ਲੋਕਾਂ ਕੋਲ ਨੌਕਰੀ ਤੱਕ ਨਹੀਂ। ਬਾਹਰ ਦਫ਼ਤਰ ਦੇ ਬਾਹਰ ਲਾਈਨਾਂ ਨੌਕਰੀ ਵਾਸਤੇ ਲੱਗੀਆਂ ਹੋਈਆਂ ਹਨ। ਕਿ ਅਸੀਂ ਉਹਨਾਂ ਤੋਂ ਵੀ ਬੁਰੇ ਹਾਂ, ਉਹਨਾਂ ਤੋਂ ਵੀ ਭਾੜੇ ਹਾਂ। ਉਹਨਾਂ ਦੀ ਤਰਫ ਦੇਖ ਕੇ ਅਸੀਂ ਮਾਲਿਕ ਦਾ ਕਦੇ ਸ਼ੁਕਰ ਨਹੀਂ ਕਰਦੇ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸਾਕਤ ਨਰ ਪ੍ਰਾਣੀ ਸਦ ਭੂਖੇ, ਨਿਤ ਭੂਖਣ ਭੂਖ ਕਰੀਜੇ। ਅਸੀਂ ਜਿਹੜੇ ਮਨਮੁਖ ਲੋਕ ਹਾਂ, ਹਮੇਸ਼ਾ ਭੁੱਖੇ ਹਾਂ। ਕਦੇ ਸਾਡੇ ਮਨ ਵਿੱਚ ਸਬਰ ਨਹੀਂ ਆਉਂਦਾ, ਕਦੇ ਸਾਡੇ ਮਨ ਵਿੱਚ ਸੰਤੋਖ ਨਹੀਂ ਆਉਂਦਾ। ਅਸੀਂ ਹਮੇਸ਼ਾ ਮਾਲਿਕ ਦੇ ਕੋਲ ਜਦੋਂ ਵੀ ਕਿਤੇ ਭੁੱਲੇ ਭਟਕੇ ਹੱਥ ਜੋੜਦੇ ਹਾਂ, ਦੁਨੀਆ ਦੀਆਂ ਖਾਸ਼ਾਂ ਪੂਰੀਆਂ ਕਰਨ ਵਾਸਤੇ, ਦੁਨੀਆ ਦੀਆਂ ਤ੍ਰਿਸ਼ਨਾ ਪੂਰੀਆਂ ਕਰਨ ਵਾਸਤੇ। ਇਸ ਵਾਸਤੇ ਇਸ ਖਾਸ਼ਾ ਤ੍ਰਿਸ਼ਨਾ ਜਿਤਨਾ ਚਿਰ ਸਾਡੇ ਮਨ ਵਿੱਚ ਪੈਦਾ ਹੁੰਦੀਆਂ ਰਹਿੰਦੀਆਂ ਹਨ, ਅਸੀਂ ਕਦੇ ਸੁਖ ਨਹੀਂ ਹਾਸਲ ਕਰ ਸਕਦੇ, ਕਦੇ ਸ਼ਾਂਤੀ ਨਹੀਂ ਪ੍ਰਾਪਤ ਕਰ ਸਕਦੇ। ਕਿਉਂਕਿ ਜਿਹੜੀ ਸੁਖ, ਜਿਹੜੀ ਖਾਹਿਸ਼ ਔਰ ਤ੍ਰਿਸ਼ਨਾ ਸਾਡੀ ਮਨ ਦੀ ਮੁਤਾਬਕ ਪੂਰੀ ਨਹੀਂ ਹੋਵੇਗੀ, ਉਹ ਸਾਡੇ ਵਾਸਤੇ ਦੁੱਖ ਦਾ ਕਾਰਨ ਬਣ ਕੇ ਖੜੀ ਹੋ ਜਾਂਦੀ ਹੈ। ਖਾਹਿਸ਼ਾਂ ਤ੍ਰਿਸ਼ਨਾ ਨਾ ਅੱਜ ਤੱਕ ਕਦੇ ਕਿਸੇ ਦੀਆਂ ਪੂਰੀਆਂ ਹੋਈਆਂ ਹਨ, ਨਾ ਕਦੇ ਕਿਸੇ ਦੀਆਂ ਪੂਰੀਆਂ ਹੋ ਹੀ ਸਕਦੀਆਂ ਹਨ। 15-20 ਖਾਹਿਸ਼ਾਂ ਪੂਰੀਆਂ ਨਹੀਂ ਹੁੰਦੀਆਂ, 40-50 ਮਨ ਸਾਡਾ ਹੋਰ ਪੈਦਾ ਖੜਾ ਕਰ ਦਿੰਦਾ ਹੈ। ਇਸੇ ਵਾਸਤੇ ਮਹਾਤਮਾ ਕਹਿੰਦੇ, ਆਸਾਂ ਪਰਬਤ ਜੰਨੀਆਂ ਮੌਤ ਤਣਾਵਾਂ ਹੈ। ਖਾਸ਼ਾਂ ਤ੍ਰਿਸ਼ਨਾ ਸਾਡੀਆਂ ਹਿਮਾਲਿਆ ਦੇ ਪਹਾੜ ਨਾਲੋਂ ਵੀ ਜ਼ਿਆਦਾ ਹੈ। ਮੌਤ ਸਾਡੇ ਪੈਰਾਂ ਹੇਠਾਂ ਖੜੀ ਹੈ। ਪਤਾ ਨਹੀਂ ਜ਼ਿੰਦਗੀ ਦੇ 4 ਸਾਲ ਹਨ ਕਿ 5 ਸਾਲ ਹਨ, ਕਿਹੜੇ ਵੇਲੇ ਭਰੇ ਪਰਿਵਾਰ ਨੂੰ ਛੱਡ ਕੇ ਜਾਣਾ ਪਵੇਗਾ। ਇਸ ਵਾਸਤੇ ਗੁਰੂ ਸਾਹਿਬ ਪਿਆਰ ਦੇ ਨਾਲ ਸਮਝਾਉਂਦੇ ਹਨ ਕਿ ਅਗਰ ਤੁਸੀਂ ਮਨ ਵਿੱਚ ਸੰਤੋਖ ਹਾਸਲ ਕਰਨਾ ਚਾਹੁੰਦੇ ਹੋ, ਸੁੱਖ ਹਾਸਲ ਕਰਨਾ ਚਾਹੁੰਦੇ ਹੋ, ਕੰਟੈਂਟਮੈਂਟ ਚਾਹੁੰਦੇ ਹੋ, ਸ਼ਾਂਤੀ ਚਾਹੁੰਦੇ ਹੋ, ਇੱਕੋ ਹੀ ਤਰੀਕਾ ਹੈ। ਤੁਸੀਂ ਆਪਣੇ ਅੰਦਰੋਂ ਆਪਣੇ ਮਨ ਨੂੰ ਸ਼ਬਦ ਦੇ ਨਾਲ ਜੋੜੋ, ਨਾਮ ਦੇ ਨਾਲ ਜੋੜੋ। ਕਿਉਂਕਿ ਉਸ ਦੀ ਲਜ਼ਤ ਇਤਨੀ ਉੱਚੀ ਔਰ ਸੁੱਚੀ ਹੈ। ਉਸ ਲਜ਼ਤ ਨੂੰ ਪਾ ਕੇ ਮਨ ਆਟੋਮੈਟਿਕਲੀ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਿਕਾਰਾਂ, ਸ਼ਰਾਬਾਂ, ਕਬਾਬਾਂ, ਦੁਨੀਆ ਦੀਆਂ ਖਾਸ਼ਾਂ ਤ੍ਰਿਸ਼ਨਾ ਛੱਡ ਦਿੰਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਹਰ ਹਰ ਨਾਮ ਅੰਮ੍ਰਿਤ ਰਸ ਮਿੱਠਾ। ਉਹ ਨਾਮ ਅੰਮ੍ਰਿਤ ਹੈ ਔਰ ਉਸ ਦੀ ਲਜ਼ਤ ਬਹੁਤ ਮਿੱਠੀ ਹੈ। ਮਿੱਠੀ ਇਸ ਵਾਸਤੇ ਕਹਿੰਦੇ ਹਨ ਕਿ ਜਿਹਨੂੰ ਹੀਰੇ ਜਵਾਹਰਾਤ ਮਿਲ ਜਾਣਗੇ, ਫਿਰ ਉਹ ਕੌਡੀਆਂ ਮਗਰ ਦਰ ਠੋਕਰਾਂ ਨਹੀਂ ਖਾਂਦੇ। ਗੁਰੂ ਸਾਹਿਬ ਨੇ ਕਿਹਾ ਸੀ, ਗੁਰ ਕਾ ਸ਼ਬਦ ਮਹਾਰਸ ਮੀਠਾ। ਉਹ ਸ਼ਬਦ ਜਿਸ ਦੇ ਨਾਲ ਗੁਰਮੁਖ ਸਾਡੇ ਖਿਆਲ ਨੂੰ ਜੋੜਦੇ ਹਨ, ਉਹਨੂੰ ਮਹਾਰਸ ਮਿੱਠਾ ਕਹਿੰਦੇ ਹਨ ਕਿ ਦੁਨੀਆ ਦੀ ਮਿਠਾਸ ਉਸ ਮਿਠਾਸ ਦਾ ਕਦੇ ਮੁਕਾਬਲਾ ਹੀ ਨਹੀਂ ਕਰ ਸਕਦੀ। ਬਿਨ ਚਾਖੇ ਸਾਧ ਨਾ ਆਏ। ਗੁਰੂ ਸਾਹਿਬ ਕਹਿੰਦੇ ਉਹ ਚੱਖਣ ਨਾਲ ਤਲਕ ਰੱਖਦਾ ਹੈ। ਉਹ ਗੱਲਾਂ ਬਾਤਾਂ ਦਾ ਮਜ਼ਮੂਨ ਨਹੀਂ ਹੈ, ਉਹ ਲਿਖਣ ਪੜ੍ਹਨ ਦਾ ਮਜ਼ਮੂਨ ਨਹੀਂ ਹੈ। ਮਹਾਤਮਾ ਉਸ ਸ਼ਬਦ ਦੀ ਮਹਿਮਾ ਕਰਦੇ ਹਨ, ਮਹਾਤਮਾ ਉਸ ਨਾਮ ਦੀ ਮਹਿਮਾ ਕਰਦੇ ਹਨ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸੱਚ ਸੰਤੋਖ ਸਹਿਜ ਸੁਖ ਬਾਣੀ। ਉਸ ਨੂੰ ਬਾਣੀ ਕਹਿ ਲਓ, ਸ਼ਬਦ ਕਹਿ ਲਓ, ਨਾਮ ਕਹਿ ਲਓ, ਉਸ ਦੀ ਮਹਿਮਾ ਕਰਦੇ ਹਨ। ਉਹ ਸੱਚ ਹੈ, ਉਹ ਕਦੇ ਨਾਸ਼ ਨਹੀਂ ਹੁੰਦਾ, ਉਹ ਕਦੇ ਫਨਾ ਨਹੀਂ ਹੁੰਦਾ। ਸਭ ਤੋਂ ਪਹਿਲਾਂ ਉਹ ਸ਼ਬਦ ਔਰ ਨਾਮ ਸੀ। ਸਭ ਕੁਝ ਉਸਨੇ ਪੈਦਾ ਕੀਤਾ ਹੈ। ਜੋ ਕੁਝ ਪੈਦਾ ਕੀਤਾ ਹੈ, ਇਹਨੇ ਨਾਸ਼ ਹੋ ਜਾਣਾ ਹੈ, ਫਨਾ ਹੋ ਜਾਣਾ ਹੈ। ਲੇਕਿਨ ਉਹ ਜਿਹੜਾ ਸੱਚ ਹੈ, ਉਹਨੇ ਕਦੇ ਨਾਸ਼ ਨਹੀਂ ਹੋਣਾ, ਉਹਨੇ ਕਦੇ ਫਨਾ ਨਹੀਂ ਹੋਣਾ। ਔਰ ਉਹ ਸੰਤੋਖ ਹੈ। ਦੁਨੀਆ ਦੀ ਕੋਈ ਚੀਜ਼ ਸਾਡੇ ਕੋਲ ਆ ਜਾਵੇ,
ਕੁਝ ਵੀ ਪਰਮਾਤਮਾ ਦੁਨੀਆ ਦਾ ਰਾਜ ਪਾਠ ਵੀ ਸਾਨੂੰ ਦੇ ਦੇਵੇ ਤਾਂ ਵੀ ਸਾਡੇ ਮਨ ਵਿੱਚ ਸਬਰ ਨਹੀਂ ਆ ਸਕਦਾ, ਤਾਂ ਵੀ ਸਾਡੇ ਮਨ ਵਿੱਚ ਸੰਤੋਖ ਨਹੀਂ ਆ ਸਕਦਾ। ਫਿਰ ਵੀ ਭਟਕਦਾ ਹੀ ਰਹਿੰਦਾ ਹੈ, ਮਨ ਖਾਸ਼ਾਂ ਤ੍ਰਿਸ਼ਨਾ ਹੀ ਕਰਦਾ ਰਹਿੰਦਾ ਹੈ। ਲੇਕਿਨ ਗੁਰੂ ਸਾਹਿਬ ਕਹਿੰਦੇ ਅਗਰ ਤੁਹਾਡਾ ਉਸ ਸ਼ਬਦ ਜਾਂ ਬਾਣੀ ਨਾਲ ਖਿਆਲ ਜੁੜ ਜਾਵੇਗਾ, ਤੁਹਾਡੇ ਮਨ ਵਿੱਚ ਕੰਟੈਂਟਮੈਂਟ ਆ ਜਾਵੇਗੀ, ਸਬਰ ਆ ਜਾਵੇਗਾ, ਸੰਤੋਖ ਆ ਜਾਵੇਗਾ। ਇਸ ਵਾਸਤੇ ਉਸ ਬਾਣੀ ਨੂੰ ਆਪ ਸੰਤੋਖ ਵੀ ਕਹਿ ਦਿੰਦੇ ਹਨ, ਉਹਨੂੰ ਸਹਿਜ ਕਹਿੰਦੇ ਹਨ ਕਿ ਉਸ ਸ਼ਬਦ ਨੂੰ ਜਾਂ ਨਾਮ ਨੂੰ ਪਕੜ ਕੇ ਅਸੀਂ ਸਹਿਜ ਅਵਸਥਾ ਹਾਸਲ ਕਰ ਲੈਂਦੇ ਹਾਂ ਕਿ ਸੱਚਖੰਡ ਵਾਪਸ ਪਹੁੰਚ ਜਾਂਦੇ ਹਾਂ। ਉਸ ਨੂੰ ਆਪ ਸੁਖ ਬਾਣੀ ਵੀ ਕਹਿੰਦੇ ਹਨ। ਦੁਨੀਆ ਦੀ ਕਿਸੇ ਚੀਜ਼ ਨੂੰ ਹਾਸਲ ਕਰ ਲਓ, ਤੁਸੀਂ ਸੁਖ ਔਰ ਸ਼ਾਂਤੀ ਕਦੇ ਨਹੀਂ ਹਾਸਲ ਕਰ ਸਕਦੇ। ਅਗਰ ਕੋਈ ਸੁਖ ਔਰ ਸ਼ਾਂਤੀ ਦੇਣ ਵਾਲੀ ਚੀਜ਼ ਹੈ, ਉਹ ਕੇਵਲ ਸ਼ਬਦ ਦੀ ਕਮਾਈ ਹੈ, ਨਾਮ ਦੀ ਕਮਾਈ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸ਼ਬਦ ਸੁਰਤ ਸੁਖ ਉਪਜੇ ਪ੍ਰਭ ਰਾਤੋ ਸੁਖ ਸਾ। ਜਦੋਂ ਸੁਰਤ ਸ਼ਬਦ ਦਾ ਅਭਿਆਸ ਕਰਕੇ ਮਾਲਕ ਦੇ ਭਗਤੀ ਦੇ ਰੰਗ ਵਿੱਚ ਰੰਗੇ ਜਾਂਦੇ ਹਾਂ, ਮਾਲਕ ਦੇ ਪਿਆਰ ਦੇ ਰੰਗ ਵਿੱਚ ਰੰਗੇ ਜਾਂਦੇ ਹਾਂ, ਤਾਂ ਜਾ ਕੇ ਸਾਨੂੰ ਸੁੱਖ ਪ੍ਰਾਪਤ ਹੋਣੇ ਸ਼ੁਰੂ ਹੁੰਦੇ ਹਨ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਜਿਹੜਾ ਮਨ ਸਾਡਾ ਹਿਰਨ ਦੀ ਤਰ੍ਹਾਂ ਇੱਥੇ ਭਟਕਦਾ ਦੁਨੀਆ ਵਿੱਚ ਆ ਕੇ ਤੜਫਦਾ ਫਿਰਦਾ ਹੈ, ਸੁੱਖ ਔਰ ਸ਼ਾਂਤੀ ਢੂੰਡਣ ਲੱਗਾ ਹੋਇਆ ਹੈ, ਉਹ ਜਦੋਂ ਵੀ ਸੁੱਖ ਔਰ ਸ਼ਾਂਤੀ ਢੂੰਡ ਸਕੇਗਾ ਜਦੋਂ ਉਸ ਦੇ ਅੰਦਰ ਤ੍ਰਿਪਤ ਆਵੇਗੀ, ਸਬਰ ਆਵੇਗਾ, ਸੰਤੋਖ ਆਵੇਗਾ, ਕੇਵਲ ਸ਼ਬਦ ਦੀ ਕਮਾਈ ਕਰਕੇ, ਕੇਵਲ ਨਾਮ ਦੀ ਕਮਾਈ ਕਰਕੇ। ਗੁਰੂ ਸਾਹਿਬ ਕਿਹੜੇ ਨਾਮ ਦੀ ਮਹਿਮਾ ਕਰਦੇ ਹਨ? ਕਿਉਂਕਿ ਜਦੋਂ ਆਪ ਦੇ ਘਰ ਦੀ ਬਾਣੀ ਪੜ੍ਹਦੇ ਹਾਂ, ਪੱਤਰਾ ਪੱਤਰਾ ਤੁਕ ਤੁਕ ਉਸ ਸ਼ਬਦ ਦੀ ਮਹਿਮਾ ਕਰਦਾ ਹੈ, ਉਸ ਨਾਮ ਦੀ ਮਹਿਮਾ ਕਰਦਾ ਹੈ। ਜਿਤਨਾ ਚਿਰ ਸਾਨੂੰ ਇਹ ਸਮਝ ਨਾ ਆਵੇ ਗੁਰੂ ਨਾਨਕ ਸਾਹਿਬ ਨਾਮ ਕਿਸ ਨੂੰ ਕਹਿੰਦੇ ਹਨ, ਉਹ ਨਾਮ ਕਿਹੜੀ ਜਗ੍ਹਾ ਹੈ, ਕਿਸ ਤਰ੍ਹਾਂ ਖਿਆਲ ਨੂੰ ਨਾਮ ਦੇ ਨਾਲ ਜੋੜਨਾ ਹੈ, ਉਤਨਾ ਅਰਸਾ ਅਸੀਂ ਆਪ ਦੇ ਉਪਦੇਸ਼ ਤੋਂ ਫਾਇਦਾ ਨਹੀਂ ਉਠਾ ਸਕਦੇ। ਗੁਰੂ ਸਾਹਿਬ ਨੇ ਕਿਹਾ ਸੀ, ਖੋਜਤ ਖੋਜਤ ਖੋਜਿਆ ਨਾਮ ਬਿਨਾ ਸਭ ਕੂੜ। ਅਸੀਂ ਖੋਜ ਖੋਜ ਕੇ ਰਿਸਰਚ ਕਰ ਕਰਕੇ ਇਸ ਨੁਕਤੇ ਔਰ ਪੁਆਇੰਟ 'ਤੇ ਪਹੁੰਚੇ ਹਾਂ ਕਿ ਉਸ ਨਾਮ ਦੇ ਬਗੈਰ ਸਭ ਕੂੜ ਹੈ, ਸਭ ਨੇ ਨਾਸ਼ ਹੋ ਜਾਣਾ ਹੈ, ਸਭ ਨੇ ਫਨਾ ਹੋ ਜਾਣਾ ਹੈ। ਸਾਨੂੰ ਉਸ ਨਾਮ ਦੀ ਜ਼ਰੂਰਤ ਹੈ ਜਿਸ ਨੇ ਕਦੇ ਨਾਸ਼ ਨਹੀਂ ਹੋਣਾ, ਜਿਸ ਨੇ ਕਦੇ ਫਨਾ ਨਹੀਂ ਹੋਣਾ। ਹੁਣ ਤੁਸੀਂ ਸੋਚ ਕੇ ਦੇਖੋ ਕਿਹੜੀ ਐਸੀ ਦੁਨੀਆ ਵਿੱਚ ਚੀਜ਼ ਹੈ ਜਿਹੜੀ ਨਾਸ਼ ਨਹੀਂ ਹੁੰਦੀ, ਫਨਾ ਨਹੀਂ ਹੁੰਦੀ। ਗੁਰੂ ਸਾਹਿਬ ਕਹਿੰਦੇ ਹਰ ਬਿਨ ਸਭ ਕੁਛ ਮੈਲਾ ਸੰਤੋ। ਮਾਲਕ ਦੇ ਬਗੈਰ ਤਾਂ ਸਭ ਮੈਲ ਹੈ, ਸਭ ਨੇ ਨਾਸ਼ ਹੋ ਜਾਣਾ ਹੈ, ਸਭ ਨੇ ਫਨਾ ਹੋ ਜਾਣਾ ਹੈ। ਸਿਰਫ ਇੱਕੋ ਨਾਮ ਹੈ ਜਿਹੜਾ ਕਦੇ ਨਾਸ਼ ਨਹੀਂ ਹੁੰਦਾ, ਜਿਹੜਾ ਕਦੇ ਫਨਾ ਨਹੀਂ ਹੁੰਦਾ। ਉਸ ਨਾਮ ਦੀ ਗੁਰੂ ਸਾਹਿਬ ਮਹਿਮਾ ਕਰਦੇ ਹਨ, ਕਿਉਂਕਿ ਆਪ ਕਹਿੰਦੇ ਨਾਮੇ ਹੀ ਤੇ ਸਭ ਕੁਛ ਹੁਆ, ਬਿਨ ਸਤਿਗੁਰ ਨਾਮ ਨਾ ਜਾਪੇ। ਜੋ ਕੁਛ ਵੀ ਤੁਸੀਂ ਦੁਨੀਆ ਦਾ ਜ਼ਹੂਰ ਦੇਖ ਰਹੇ ਹੋ, ਇਹ ਰਚਨਾ ਦੇਖ ਰਹੇ ਹੋ, ਇਹ ਪਰਮਾਤਮਾ ਨੇ ਉਸ ਨਾਮ ਦੇ ਜ਼ਰੀਏ ਪੈਦਾ ਕੀਤੀ ਹੈ। ਅਸੀਂ ਉਸ ਨਾਮ ਦੀ ਖੋਜ ਕਰਨਾ ਚਾਹੁੰਦੇ ਹਾਂ ਜਿਸ ਨੇ ਦੁਨੀਆ ਨੂੰ ਪੈਦਾ ਕੀਤਾ ਹੈ। ਉਹ ਨਾਮ ਕਿੱਥੇ ਹੈ? ਬਾਹਰ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਸ਼ਰੀਰੋਂ ਬਾਹਰ ਕੋ ਪੋਟਾ ਢੂੰਡਣ ਜਾਏ, ਨਾਮ ਨਾ ਲਹੇ ਬਹੁਤ ਵਗਾਰ ਦੁੱਖ ਪਾਏ। ਜਿਹੜੇ ਲੋਕ ਦੇਹ ਔਰ ਸਰੀਰ ਦੇ ਬਾਹਰੋਂ ਨਾਮ ਨੂੰ ਢੂੰਡਦੇ ਹਨ, ਉਹ ਤਾਂ ਵਗਾਰੀਆਂ ਵਾਂਗੂ ਕੀਮਤੀ ਵਕਤ ਨੂੰ ਜ਼ਾਇਆ ਕਰਦੇ ਹਨ। ਇਸ ਦਾ ਮਤਲਬ ਕਿ ਉਹ ਨਾਮ ਗ੍ਰੰਥਾਂ ਪੋਥੀਆਂ 'ਚੋਂ ਨਹੀਂ ਮਿਲਣਾ, ਮੰਦਰਾਂ ਮਸਤਾਂ ਗੁਰਦੁਆਰਿਆਂ 'ਚੋਂ ਨਹੀਂ ਮਿਲਣਾ, ਤੀਰਥਾਂ ਤੋਂ ਨਹੀਂ ਮਿਲਣਾ, ਸਰੋਵਰਾਂ 'ਚੋਂ ਨਹੀਂ ਮਿਲਣਾ। ਉਹ ਨਾਮ ਸਾਨੂੰ ਸਾਡੇ ਸਰੀਰ 'ਚੋਂ ਮਿਲਣਾ ਹੈ, ਦੇਹ 'ਚੋਂ ਮਿਲਣਾ ਹੈ, ਵਜੂਦ 'ਚੋਂ ਮਿਲਣਾ ਹੈ। ਗੁਰੂ ਸਾਹਿਬ ਕਹਿੰਦੇ ਕਾਇਆ ਅੰਦਰ ਵਸਤਾ ਸੰਖਾ, ਗੁਰਮੁਖ ਸਾਚ ਮਿਲੇ ਤਾਂ ਵੇਖਾ। ਇਹ ਜਿਹੜਾ ਸਾਡਾ ਸਰੀਰ ਹੈ, ਇਸ ਦੇ ਅੰਦਰ ਪਰਮਾਤਮਾ ਨੇ ਬੇਸ਼ੁਮਾਰ ਵਸਤੂ ਔਰ ਭੰਡਾਰ ਰੱਖੇ ਹੋਏ ਹਨ। ਇੱਥੋਂ ਤੱਕ ਕਿ ਪਰਮਾਤਮਾ ਖੁਦ ਸਾਡੇ ਸਰੀਰ ਅੰਦਰ ਬੈਠ ਗਿਆ ਹੈ ਔਰ ਆਪਣੇ ਮਿਲਣ ਦਾ ਰਸਤਾ ਵੀ ਸਾਡੇ ਸਰੀਰ ਅੰਦਰ ਰੱਖ ਦਿੱਤਾ ਹੈ। ਲੇਕਿਨ ਇਹ ਸੋਝੀ ਸਮਝ ਕਦੋਂ ਆਉਂਦੀ ਹੈ? ਗੁਰਮੁਖ ਸਾਚ ਮਿਲੇ ਤਾਂ ਵੇਖਾ। ਕੋਈ ਸੱਚਾ ਮਾਲਕ ਦਾ ਭਗਤ ਔਰ ਪਿਆਰਾ ਮਿਲ ਜਾਵੇ, ਉਹ ਤਰੀਕਾ ਦੱਸ ਦੇਵੇ, ਰਸਤਾ ਸਮਝਾ ਦੇਵੇ, ਤਾਂ ਅਸੀਂ ਉਸ ਰਸਤੇ 'ਤੇ ਰੂਹਾਨੀ ਸਫ਼ਰ ਕਰ ਸਕਦੇ ਹਾਂ। ਮਹਾਤਮਾ ਕੀ ਸਮਝਾਉਂਦੇ ਹਨ? 9 ਦਰਵਾਜ਼ੇ 10ਵੇਂ ਮੁਕਤਾ ਅਨੰਦ ਸ਼ਬਦ ਵਿਜਾਵਣਿਆ। ਉਹ ਸਮਝਾਉਂਦੇ ਹਨ ਕਿ ਸਾਡਾ ਰੂਹਾਨੀ ਸਫ਼ਰ ਪੈਰਾਂ ਦੇ ਤਲਿਆਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਹੈ। ਇਹ ਸਫ਼ਰ ਦੀਆਂ 2 ਮੰਜ਼ਿਲਾਂ ਹਨ, ਇੱਕ ਅੱਖਾਂ ਤੱਕ ਹੈ, ਇੱਕ ਅੱਖਾਂ ਤੋਂ ਉੱਪਰ ਹੈ। ਜਿਸਮ ਦੇ ਅੰਦਰ ਜਿਹੜੇ ਰੂਹ ਔਰ
ਜਿਹੜੀ रूह और मन की सीट है जिन्हों आप दसवां कहिंदे हन, घर दर कहिंदे हन, मुक्ति का दरवाज़ा कहिंदे हन, वो जगह साडे अखां दे पिछे है। इत्थों साडा ख्याल उतर के इन्हां नवां दुआरियां दे जरिए सारी दुनिया दे अंदर फैल जाता है। असी इसे फैले हुए ख्याल नूं फिर वापस रिट्रेस करके अखां पिछे इकट्ठा करना है। जदों अपने घर दे दरवाजे ते ख्याल इकट्ठा हो जाता है, आप निशानी समझाते हैं अनहद शब्द वजावणिया। उस जगह अनहद शब्द वजदा है कि अनहद शब्द दिन रात साडे अंदर तुनकारा दे रहा है। इसे वास्ते कहते नौ दर ठाके तावत रहाए, दसवें लिज कर वासा पाए। उत्थे अनहद शब्द वजे दिन राती गुरमती शब्द सुनावणिया। जदों नवां दुआरिया चो ख्याल कढ़ के अखां पिछे आवोगे, उस नुकते और पॉइंट ते अनहद शब्द दिन नूं रात नूं वजन लगा होया है, क्या तुनकारा देन लगा होया है। इसे वास्ते महात्मा उन्होंने धुनी भी कहते हैं, निर्मल नाद भी उसे नूं कहते हैं, क्योंकि उहदे अंदर आवाज़ है, उहदे अंदर धुन है और उहदे अंदर तुनकार धुना उठन लगियां होइयां हैं। वो दिन नूं भी वजदा है, रात नूं भी वजदा है। इस वास्ते महात्मा उस शब्द और नाम की महिमा करते हैं जिस दे अंदर आवाज़ है और जिस दे अंदर प्रकाश भी है। अगे जाके दसणगे सानू उस शब्द की खोज है, सानू उस नाम की खोज है। वो किते बाहर नहीं है, साडे शरीर दे अंदर है। ग्रंथां पोथियां वेदां शास्त्रां विच महात्मा उसकी महिमा करते हैं। मंदिरां मस्जिदां गुरुद्वारियां गिरदियां विच चर्चा होंदा है, जिक्र होंदा है, असीं सत्संग विच उसका प्रचार करते हैं। लेकिन वो नाम तो बाहरों नहीं मिलता, वो तो शरीर के अंदरों मिलना है, वो तो देह और वजूद के अंदरों मिलना है। इस वास्ते गुरु साहब कहते जितना चिर अंदर वड़ के उस नाम की लज्जत हासिल नहीं करते, उतना चिर साडे मन में तृप्त नहीं आउंदी, सबर नहीं आउंदा, संतोख नहीं आउंदा। गुरु नानक साहब कहते नौ दरवाजे नवें दर फीके, रस अमृत दसवें च विजे। अखां तो नीचे नीचे सिर्फ इंद्रियां दे भोग हैं, विषयां वकारां शराबां कबाबां दी लस्तां हैं। वो जिहड़ा रस दा भरिया होया अमृत है, वो तुहाडी अखां पिछे बरसन लगा होया है। जितना चिर इत्थे ख्याल इकट्ठा नहीं करते, उतना अरसा जो कुछ दाता बख्शिश कर रहा है, उसकी बख्शिश या उस अमृत को आप किस तरह हासिल कर सकते हैं। अगर एक बर्तन ही उल्टा के रख देता है, उसके अंदर पानी का कतरा किस तरह जा सकता है। बर्तन सीधा करना पवेगा, ताई वो बारिश पहली दूजी ना भरेगा। ये जिहड़ा मन दुनिया की तरफ फैलिया होया है, ये साडा बर्तन उल्ट चुका है। असी बर्तन सीधा करना है, इसका रुख परमात्मा की तरफ करना है। अखां पिछे ख्याल लिया के बर्तन इस तरह करना है ताकि जो अमृत अंदर साढ़े बरस रहा है, असी उस अमृत नूं पी सकीए। सो गुरु साहब कहते जितना चिर तुसी अखां पिछे ख्याल इकट्ठा करके उस अमृत नूं नहीं पींदे, थोड़े मन में सबर नहीं आ सकता, थोड़े मन में संतोख नहीं आता, कंटेंटमेंट नहीं आती, सुख नहीं आता, शांति नहीं आती। या कह लो तुसी मन और माया के दायरे तो पार नहीं जा सकते, क्योंकि गुरु साहब कहते शब्द साध जाने ता आप पछाणे। अगर तुसी शब्द और नाम की लज्जत हासिल कर लवोगे, फिर तुसी अपने आप को पहचानने के काबिल बनते हो। फिर समझाते हैं जिन अंतर शब्द आप पछाणे गत में तिन ही पाई। जिहड़े अंदरों शब्द नूं पकड़ के अपने आप नूं पहचानते हैं, असली गति असली मालिक दे मिलन की जाच उन्ना ही गुरमुखां नूं प्राप्त होंदी है। ये मनुआ सुन समाध लगाए ज्योति जोत मलाई, उन्हां दा मन जिहड़ा है वापस ब्रह्म त्रिकुटी अपने ठिकाने ते पहुँच जाता है। उन्हां दी ज्योति जाके जोत विच रल जाती है। सो इस वास्ते महात्मा कहते जिन्हां दा मन अपने ब्रह्म त्रिकुटी ठिकाने विच पहुँचना है, जिन्हां दी ज्योति जाके जोत विच रलनी है, वो ही खुशकिस्मत लोग हैं जिहड़े मन और माया के दायरे तो शब्द नूं पकड़ के चले जाते हैं। इस वास्ते कहते अगर तुसी मन नूं निर्मल करना है या मन की रुकावट नूं रस्ते चों दूर करना है, अपने ख्याल नूं अंदर उस शब्द के नाल जोड़ो, उस नाम के नाल जोड़ो। नाम मिले मन तृप्तिय,
ਬਿਨ ਨਾਮ ਤ੍ਰਿਗ ਜੀਵਾਸ ਕੋਈ ਗੁਰਮੁਖ ਸੱਜਣ ਜੇ ਮਿਲੇ ਮੈਂ ਦੱਸੇ ਤਬ ਗੁਣ ਤਾਸ। ਹੁਣ ਮਨ ਵਿੱਚ ਖਿਆਲ ਆਉਂਦਾ ਹੈ ਕਿ ਨਾਮ ਤਾਂ ਪਤਾ ਲੱਗ ਗਿਆ ਸਾਡੇ ਸਰੀਰ ਦੇ ਅੰਦਰ ਹੈ ਔਰ ਉਸ ਦੀ ਲਜ਼ਤ ਹਾਸਲ ਕਰਕੇ ਹੀ ਮਨ ਵਿੱਚ ਸਬਰ ਔਰ ਸੰਤੋਖ ਆ ਸਕੇਗਾ। ਅਸੀਂ ਉਸ ਨਾਮ ਨੂੰ ਆਪਣੇ ਅੰਦਰੋਂ ਖੋਜ ਕਿਸ ਤਰ੍ਹਾਂ ਕਰਨੀ ਹੈ, ਨਾਮ ਦੇ ਨਾਲ ਆਪਣੇ ਸਰੀਰ ਅੰਦਰੋਂ ਖਿਆਲ ਕਿਸ ਤਰ੍ਹਾਂ ਜੋੜਨਾ ਹੈ। ਗੁਰੂ ਸਾਹਿਬ ਕਹਿੰਦੇ ਅਗਰ ਸਾਨੂੰ ਕੋਈ ਮਾਲਕ ਦਾ ਭਗਤ ਮਿਲ ਜਾਵੇ, ਮਾਲਕ ਦਾ ਪਿਆਰਾ ਮਿਲ ਜਾਵੇ, ਉਹ ਸਾਨੂੰ ਹਰੀ ਦੇ ਗੁਣ ਗਾਉਣ ਦਾ ਤਰੀਕਾ ਦੱਸ ਦੇਵੇ ਕਿ ਸ਼ਬਦ ਔਰ ਨਾਮ ਦੀ ਕਮਾਈ ਕਰਨ ਦਾ ਤਰੀਕਾ ਦੱਸ ਦੇਵੇ, ਫਿਰ ਅਸੀਂ ਖਿਆਲ ਨੂੰ ਅੰਦਰ ਸ਼ਬਦ ਦੇ ਨਾਲ ਜੋੜ ਸਕਦੇ ਹਾਂ, ਨਾਮ ਦੇ ਨਾਲ ਜੋੜ ਸਕਦੇ ਹਾਂ। ਹਰੀ ਦੇ ਗੁਣ ਗਾਉਣ ਦਾ ਮਤਲਬ ਗੁਰੂ ਸਾਹਿਬ ਕਹਿੰਦੇ ਗੋਬਿੰਦ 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 ਗੁਣ ਸ਼ਬਦ ਸੁਣਾਵਣਿਆ। ਗੋਬਿੰਦ ਗੋਬਿੰਦ ਕਹਿਣ ਨਾਲ ਕਿਸੇ ਨੂੰ ਮਾਲਕ ਨਹੀਂ ਮਿਲਦਾ। ਗੋਬਿੰਦ ਦੇ ਗੁਣ ਗਾਉਣ ਦਾ ਮਤਲਬ ਸ਼ਬਦ ਨੂੰ ਸੁਣਨਾ ਹੈ। ਸੋ ਜਦੋਂ ਵੀ ਸ਼ਬਦ ਦਾ ਨਾਮ ਦੀ ਕਮਾਈ ਕਰਨ ਦਾ ਤਰੀਕਾ ਪਤਾ ਲੱਗਦਾ ਹੈ, ਗੁਰਮੁਖਾਂ ਕੋ ਪਤਾ ਲੱਗਦਾ ਹੈ ਬਿਨ ਸਤਿਗੁਰ ਕੋਈ ਨਾਮ ਨਾ ਪਾਏ ਪ੍ਰਭ ਐਸੀ ਬਣਤ ਬਣਾਈ ਹੈ। ਗੁਰੂ ਸਾਹਿਬ ਕਹਿੰਦੇ ਗੁਰਮੁਖਾਂ ਤੋਂ ਬਗੈਰ ਕੋਈ ਨਾਮ ਰੂਪੀ ਦੌਲਤ ਨੂੰ ਹਾਸਲ ਹੀ ਨਹੀਂ ਕਰ ਸਕਦਾ। ਮਾਲਿਕ ਨੇ ਆਪਣੇ ਮਿਲਣ ਦਾ ਕੁਦਰਤੀ ਇਹੋ ਕਾਨੂੰਨ ਬਣਾਇਆ ਹੋਇਆ ਹੈ। ਇਸੇ ਵਾਸਤੇ ਪੰਜਵੀਂ ਪਾਤਸ਼ਾਹੀ ਕਹਿੰਦੇ ਹਨ ਜਿਸ ਕਾ ਗ੍ਰਹਿ ਤਿਨ ਦੀਆ ਤਾਲਾ ਕੁੰਜੀ ਗੁਰ ਸੋ ਪਾਈ ਅਨਕ ਅਪਾਉ ਕਰੇ ਨਹੀਂ ਪਾਏ ਬਿਨ ਸਤਿਗੁਰ ਸਲਾਈ। ਜਿਸ ਪ੍ਰਮਾਤਮਾ ਨੇ ਸਾਨੂੰ ਪੈਦਾ ਕੀਤਾ ਹੈ ਉਹਨੇ ਨਾਮ ਰੂਪੀ ਦੌਲਤ ਸਾਡੇ ਅੰਦਰ ਸਾਡੀ ਖਾਤਰ ਰੱਖ ਕੇ ਉਸ ਦਾ ਭੇਦ ਗੁਰਮੁਖਾਂ ਦੇ ਹਵਾਲੇ ਕਰ ਦਿੱਤਾ ਹੈ। ਅਸੀਂ ਮਨ ਬੁੱਧੀ ਨਾਲ ਕਿਤਨਾ ਉਸ ਚੀਜ਼ ਨੂੰ ਆਪਣੇ ਅੰਦਰੋਂ ਢੂੰਡਣ ਦੀ ਕੋਸ਼ਿਸ਼ ਕਰੀਏ, ਕਦੇ ਕਾਮਯਾਬ ਨਹੀਂ ਹੋ ਸਕਦੇ। ਜਿਤਨਾ ਚਿਰ ਅਸੀਂ ਗੁਰਮੁਖਾਂ ਦੀ ਸ਼ਰਨ ਹਾਸਲ ਨਹੀਂ ਕਰਦੇ, ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਨਹੀਂ ਚੱਲਦੇ। ਗੁਰਮੁਖਾਂ ਨੇ ਘੋਲ ਕੇ ਸਾਡੇ ਅੰਦਰ ਕੁਝ ਨਹੀਂ ਪਾਉਣੇ। ਦੌਲਤ ਮਾਲਿਕ ਨੇ ਸਾਡੇ ਅੰਦਰ ਸਾਡੇ ਵਾਸਤੇ ਰੱਖੀ ਹੈ। ਉਹਨਾਂ ਨੇ ਤਰੀਕਾ ਦੱਸਣਾ ਹੈ, ਉਹਨਾਂ ਨੇ ਸਾਧਨ ਸਮਝਾਉਣਾ ਹੈ। ਕੋਈ ਗੁਰਮੁਖ ਸੱਜਣ ਜੇ ਮਿਲੇ ਮੈਂ ਦੱਸੇ ਤਦ ਗੁਣ ਤਾਸ। ਹਾਂ ਤਿਸ ਵਿਟੋ ਹਾਂ ਚੌਖਨੀਐ ਮੈਂ ਨਾਮ ਕਰੇ ਪਰਗਾਸ। ਕਿਉਂਕਿ ਉਸ ਨਾਮ ਦੀ ਕਮਾਈ ਕਰਨ ਦਾ ਤਰੀਕਾ ਔਰ ਸਾਧਨ ਗੁਰਮੁਖਾਂ ਤੋਂ ਪਤਾ ਲੱਗਦਾ ਹੈ, ਜਿਸ ਦੀ ਲਜ਼ਤ ਹਾਸਲ ਕਰਕੇ ਦੁਨੀਆ 'ਚੋਂ ਮੋਹ ਔਰ ਪਿਆਰ ਨਿਕਲਦਾ ਹੈ, ਮਨ ਵਿੱਚ ਸਬਰ ਔਰ ਸੰਤੋਖ ਆਉਂਦਾ ਹੈ, ਮਨ ਦੀ ਰੁਕਾਵਟ ਰਸਤੇ 'ਚੋਂ ਦੂਰ ਹੁੰਦੀ ਹੈ, ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣਦੇ ਹਾਂ, ਮਾਲਕ ਨੂੰ ਵਾਪਸ ਜਾ ਕੇ ਪਹਿਚਾਨਣ ਦੇ ਕਾਬਲ ਬਣਦੇ ਹਾਂ। ਇਸ ਵਾਸਤੇ ਗੁਰੂ ਸਾਹਿਬ ਸਾਡੇ ਵੱਲੋਂ ਕਹਿੰਦੇ ਹਨ ਅਸੀਂ ਆਪਣੇ ਸਤਿਗੁਰਾਂ ਤੋਂ ਬਲਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਆਪਣੇ ਆਪ ਨੂੰ ਨਿਸ਼ਾਵਰ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਖਿਆਲ ਨੂੰ ਉਸ ਸ਼ਬਦ ਦੇ ਨਾਲ ਜੋੜ ਕੇ ਸਾਡੇ ਅੰਦਰੋਂ ਅਗਿਆਨਤਾ ਦਾ ਅੰਧੇਰਾ ਦੂਰ ਕਰ ਦਿੱਤਾ, ਮਾਲਕ ਦਾ ਨੂਰ ਔਰ ਮਾਲਕ ਦਾ ਸਾਡੇ ਅੰਦਰ ਪ੍ਰਕਾਸ਼ ਪੈਦਾ ਕਰ ਦਿੱਤਾ। ਸੋ ਗੁਰੂ ਸਾਹਿਬ ਦੇ ਸਮਝਾਉਣ ਦਾ ਮਤਲਬ ਹੈ ਕਿ ਜਿਸ ਨਾਮ ਦੀ ਮੈਂ ਇਤਨੀ ਮਹਿਮਾ ਕਰ ਰਿਹਾ ਹਾਂ, ਉਸ ਨਾਮ ਦੇ ਅੰਦਰ ਜੋਤੀ ਵੀ ਹੈ, ਉਸ ਨਾਮ ਦੇ ਅੰਦਰ ਪ੍ਰਕਾਸ਼ ਵੀ ਹੈ, ਜਿਹੜਾ ਪ੍ਰਕਾਸ਼ ਸਾਡੇ ਅੰਦਰੋਂ ਅਗਿਆਨਤਾ ਦੇ ਅੰਧੇਰੇ ਨੂੰ ਦੂਰ ਕਰਦਾ ਹੈ। इसी वास्ते आपने किया सी कासठ में जो है बसंतर मत संजम काढ़ कढ़ीजे, राम नाम है जोत सुबाई तत्गुर मत काढ़ लीजे। जिस तरह भरावा लकड़ी दे अंदर अग्नि है, ना नज़र आउंदी है, ना उस अग्नि नूं कोई देख सकता है। ਜਦੋਂ ਜੁਗਤੀ ਦੇ ਜ਼ਰੀਏ ਲੱਕੜੀ ਤੇ ਲੱਕੜੀ ਰਗੜਦੇ ਹਾਂ, ਉਹਦੇ 'ਚੋਂ ਅਗਨੀ ਪੈਦਾ ਹੋ ਜਾਂਦੀ ਹੈ। ਅਸੀਂ ਦੇਖ ਵੀ ਸਕਦੇ ਹਾਂ, ਉਸ ਤੋਂ ਫਾਇਦਾ ਵੀ ਉਠਾ ਸਕਦੇ ਹਾਂ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਉਹ ਜਿਹੜੀ ਰਾਮ ਨਾਮ ਦੀ ਜੋਤ ਹੈ ਉਹ ਸਭ ਦੇ ਅੰਦਰ ਜਗ ਰਹੀ ਹੈ। चोरा अंदर भी है, ठगा अंदर भी है, साधु संता महात्मा अंदर भी है। उत्थे किसी कौम का मजहब का मुल्क का कभी सवाल ही पैदा नहीं हो सकता। हिंदू होके जाओ, सिख ईसाई होके जाओ, जो भी अखां पिछे ख्याल इकट्ठा करता है
ਉਹਨੂੰ ਉਸ ਸ਼ਬਦ ਦੀ ਤੁਨਕਾਰ ਧੁਨਾਂ ਸੁਣਾਈ ਦਿੰਦੀਆਂ ਹਨ। ਉਸ ਸ਼ਬਦ ਦੀ ਜੋਤੀ, ਸ਼ਬਦ ਦਾ ਪ੍ਰਕਾਸ਼ ਨਜ਼ਰ ਆਉਂਦਾ ਹੈ, ਜਿਸ ਦੇ ਜ਼ਰੀਏ ਅੰਦਰੋਂ ਅਸੀਂ ਆਪਣਾ ਰੂਹਾਨੀ ਸਫ਼ਰ ਤੈਅ ਕਰਨਾ ਹੈ। ਇਸ ਵਾਸਤੇ ਆਪ ਫਰਮਾਉਂਦੇ ਹਨ, ਉਹ ਰਾਮ ਨਾਮ ਦੀ ਜੋਤ ਹਰ ਇੱਕ ਦੇ ਅੱਖਾਂ ਪਿੱਛੇ ਜਗਣ ਲੱਗੀ ਹੋਈ ਹੈ। ਉਸ ਨਾਮ ਦੀ ਮਹਾਤਮਾ ਮਹਿਮਾ ਕਰਦੇ ਹਨ, ਉਸ ਸ਼ਬਦ ਦੀ ਮਹਿਮਾ ਕਰਦੇ ਹਨ, ਜਿਸ ਦੇ ਅੰਦਰ ਆਵਾਜ਼ ਵੀ ਹੈ, ਜਿਸ ਦੇ ਅੰਦਰ ਪ੍ਰਕਾਸ਼ ਵੀ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਗੁਰ ਗਿਆਨ ਅੰਜਨ ਸੱਚ ਨੇਤਰੀ ਪਾਇਆ, ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ। ਜਿਸ ਵਕਤ ਗੁਰਮੁਖਾਂ ਕੋਲ ਜਾ ਕੇ ਉਹਨਾਂ ਦੇ ਉਪਦੇਸ਼ ਦੇ ਮੁਤਾਬਕ ਸੱਚ ਕਿਆ ਸ਼ਬਦ ਔਰ ਨਾਮ ਦਾ ਸੁਰਮਾ ਆਪਣੀਆਂ ਅੱਖਾਂ ਵਿੱਚ ਪਾਵਾਂਗੇ, ਸਾਡੇ ਅੱਖਾਂ ਦੇ ਅੰਦਰੋਂ ਅਗਿਆਨਤਾ ਦਾ ਅੰਧੇਰਾ ਦੂਰ ਹੋ ਜਾਵੇਗਾ। ਸਾਨੂੰ ਆਪਣੇ ਅੰਦਰੋਂ ਮਾਲਕ ਦਾ ਨੂਰ, ਮਾਲਕ ਦਾ ਪ੍ਰਕਾਸ਼ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਉਸ ਦਾ ਕੀ ਫਾਇਦਾ ਹੋਵੇਗਾ? ਜੋਤੀ ਜੋਤ ਮਿਲੀ ਮਨ ਮਾਨਿਆ, ਹਰ ਦਰ ਸੋਭਾ ਪਾਵਣਿਆ। ਫਿਰ ਸਾਡਾ ਮਨ ਉਸ ਪ੍ਰਕਾਸ਼ ਨੂੰ ਦੇਖ ਕੇ, ਉਸ ਸ਼ਬਦ ਦੀਆਂ ਤੁਨਕਾਰ ਧੁਨਾਂ ਨੂੰ ਸੁਣ ਕੇ ਮੰਨ ਜਾਂਦਾ ਹੈ। ਵਾਪਸ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਤੇ ਪਹੁੰਚ ਜਾਂਦਾ ਹੈ। ਜਦੋਂ ਮਨ ਮੰਨ ਜਾਂਦਾ ਹੈ, ਆਤਮਾ ਉਸ ਦੇ ਪੰਜੇ ਤੋਂ ਆਜ਼ਾਦ ਹੋ ਜਾਂਦੀ ਹੈ। ਫਿਰ ਸਾਡੀ ਜੋਤੀ ਜਾ ਕੇ ਜੋਤ ਵਿੱਚ ਰਲਦੀ ਹੈ। ਫਿਰ ਅਸੀਂ ਹਰੀ ਦੀ ਦਰਗਾਹ ਵਿੱਚ ਜਾ ਕੇ ਅਸਲੀ ਸੋਭਾ, ਅਸਲੀ ਇੱਜ਼ਤ ਹਾਸਲ ਕਰਦੇ ਹਾਂ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ, ਉਹ ਜਿਹੜਾ ਸ਼ਬਦ ਹੈ, ਉਹ ਜਿਹੜਾ ਨਾਮ ਹੈ, ਉਸ ਦੇ ਅੰਦਰ ਆਵਾਜ਼ ਤਾਂ ਹੈ ਹੀ ਹੈ, ਉਸ ਦੇ ਅੰਦਰ ਜੋਤੀ ਵੀ ਹੈ, ਉਸ ਦੇ ਅੰਦਰ ਪ੍ਰਕਾਸ਼ ਵੀ ਹੈ। ਇਸ ਵਾਸਤੇ ਕਹਿੰਦੇ, ਅਸੀਂ ਆਪਣੇ ਸਤਿਗੁਰਾਂ ਤੋਂ ਬਲਹਾਰ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ, ਜਿਨ੍ਹਾਂ ਨੇ ਸਾਡੇ ਖਿਆਲ ਨੂੰ ਉਸ ਨਾਮ ਦੇ ਨਾਲ ਜੋੜ ਕੇ ਸਾਡੇ ਅੰਦਰੋਂ ਉਹ ਅਗਿਆਨਤਾ ਦਾ ਅੰਧੇਰਾ ਹਮੇਸ਼ਾ ਵਾਸਤੇ ਦੂਰ ਕਰ ਦਿੱਤਾ। ਹਾਂ ਤਿਸ ਵਿਟੋ ਚੌਖਨੀਐ, ਮੈਂ ਨਾਮ ਕਰੇ ਪਰਗਾਸ, ਮੇਰੇ ਪ੍ਰੀਤਮਾ ਹਾਂ ਜੀਵਾ ਨਾਮ ਧਿਆਏ, ਅੱਗੇ ਬਿਨ ਨਾਵੇ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਹੁਣ ਆਪ ਸਮਝਾਉਂਦੇ ਹਨ, ਇਹ ਜਿਹੜਾ ਇਨਸਾਨ ਦਾ ਜਾਮਾ ਹੈ, ਇਹ ਪਰਮਾਤਮਾ ਨੇ ਸਾਨੂੰ ਆਪਣੀ ਭਗਤੀ ਵਾਸਤੇ ਬਖਸ਼ਿਆ ਹੈ, ਆਪਣੇ ਪਿਆਰ ਵਾਸਤੇ ਬਖਸ਼ਿਆ ਹੈ। ਅਗਰ ਲਾਹਾ ਹੈ ਇਨਸਾਨ ਦੇ ਜਾਮੇ ਦਾ, ਕੇਵਲ ਬਾਲਕ ਦੀ ਭਗਤੀ, ਮਾਲਕ ਦਾ ਵਸਾਲ ਹੈ। ਕਿਉਂਕਿ ਇਹ ਮੌਕਾ ਸਾਨੂੰ ਹੋਰ ਕਿਸੇ ਜਾਮੇ ਅੰਦਰ ਪ੍ਰਾਪਤ ਨਹੀਂ ਹੋ ਸਕਦਾ। ਇਸ ਵਾਸਤੇ ਗੁਰੂ ਸਾਹਿਬ ਸਾਡੇ ਵੱਲੋਂ ਮਾਲਕ ਅੱਗੇ ਅਰਦਾਸ ਕਰਦੇ ਹਨ, ਐ ਪਰਮਾਤਮਾ, ਅਸੀਂ ਕਦਮ ਕਦਮ ਸਵਾਸ ਤੇਰੀ ਆਰਾਧਨਾ ਕਰਨਾ ਚਾਹੁੰਦੇ ਹਾਂ, ਤੇਰੇ ਨਾਮ ਦੀ ਕਮਾਈ ਕਰਨਾ ਚਾਹੁੰਦੇ ਹਾਂ। ਨਹੀਂ ਤਾਂ ਸਾਡਾ ਦੇਹ ਵਿੱਚ ਆਉਣ ਦਾ ਪਰਪਸ ਕੀ ਹੈ, ਨਹੀਂ ਤਾਂ ਸਾਡਾ ਦੇਹ ਵਿੱਚ ਆਉਣ ਦਾ ਮਕਸਦ ਕੀ ਹੈ। ਨਹੀਂ ਤਾਂ ਜਿਸ ਤਰ੍ਹਾਂ ਬਾਕੀ ਜਨਮਾਂ ਵਿੱਚ ਖਾ ਪੀ ਕੇ ਮੁੰਡੇ ਕੁੜੀਆਂ ਪੈਦਾ ਕਰਕੇ ਅਸੀਂ ਆ ਗਏ ਹਾਂ, ਇਸੇ ਤਰ੍ਹਾਂ ਇਸ ਕੀਮਤੀ ਵਕਤ ਨੂੰ ਵੀ ਭੰਗ ਦੇ ਪਾੜੇ ਖੋ ਕੇ ਚਲੇ ਜਾਵਾਂਗੇ। ਸੋ ਇਸ ਵਾਸਤੇ ਮਹਾਤਮਾ ਕਹਿੰਦੇ, ਅਗਰ ਤੁਸੀਂ ਇਸ ਮੌਕੇ ਤੋਂ ਪੂਰਾ ਫਾਇਦਾ ਉਠਾਉਣਾ ਚਾਹੁੰਦੇ ਹੋ, ਇੱਕੋ ਤਰੀਕਾ ਹੈ, ਉੱਠਦੇ ਬੈਠਦੇ ਚਲਦੇ ਫਿਰਦੇ ਆਪਣੇ ਖਿਆਲ ਨੂੰ ਅੰਦਰ ਸੱਚੇ ਸ਼ਬਦ, ਸੱਚੇ ਨਾਮ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਨਕ ਨਾਮ ਨਾ ਵਿਸਰੇ ਛੋਟੇ ਸ਼ਬਦ ਕਮਾਏ। ਭਰਾਵਾ, ਨਾਮ ਨੂੰ ਕਦੇ ਸੁਪਨੇ ਅੰਦਰ ਵੀ ਵਿਸਾਰਨ ਦੀ ਕੋਸ਼ਿਸ਼ ਨਾ ਕਰੀ। ਜਦੋਂ ਵੀ ਤੂੰ ਦੇਹ ਦਿਆਂ ਬੰਧਨਾਂ ਤੋਂ ਛੁੱਟੇਗਾ, ਕੇਵਲ ਸ਼ਬਦ ਦੀ ਕਮਾਈ ਕਰਕੇ, ਕੇਵਲ ਨਾਮ ਦੀ ਕਮਾਈ ਕਰਕੇ। ਇਸ ਵਾਸਤੇ ਆਪ ਸਮਝਾਉਂਦੇ ਹਨ, ਕਦਮ ਕਦਮ ਸਵਾਸ ਉਸ ਸ਼ਬਦ ਦੀ ਕਮਾਈ ਕਰੋ, ਉਸ ਨਾਮ ਦੀ ਕਮਾਈ ਕਰੋ। ਬਿਨ ਨਾਵੇ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਆਪ ਇਤਨੀ ਕਿਉਂ ਨਾਮ ਦੀ ਮਹਿਮਾ ਕਰਦੇ ਹਨ? ਆਪ ਫਰਮਾਉਂਦੇ ਹਨ, ਕਿਉਂਕਿ ਕੋਈ ਵੀ ਦੁਨੀਆ ਦੀ ਧਨ ਦੌਲਤ, ਕੋਈ ਵੀ ਦੁਨੀਆ ਦੀ ਖਜ਼ਾਨਾ ਕਦੇ ਉਸ ਨਾਮ ਦੀ ਕੀਮਤ ਅਦਾ ਨਹੀਂ ਕਰ ਸਕਦਾ।
ਆਮ ਤੌਰ ਤੇ ਗੁਰੂ ਸਾਹਿਬਾਨ ਨੇ ਰਤਨ ਜਵਾਹਰ ਹੀਨਕ ਹੀਰੇ ਮਾਨਕ ਵਗੈਰਾ ਕਹਿ ਕੇ ਯਾਦ ਕੀਤਾ ਹੈ, ਲੇਕਿਨ ਉਹ ਵੀ ਕਿਤਨੇ ਵੀ ਕੀਮਤੀ ਕਿਉਂ ਨਾ ਹੋਣ ਫਿਰ ਵੀ ਉਹਨਾਂ ਦੀ ਕੀਮਤ ਪਾਈ ਜਾਂਦੀ ਹੈ। ਅਖੀਰ ਤਾਂ ਸਾਰੇ ਪੱਥਰ ਹੀ ਹੁੰਦੇ ਹਨ। ਇਸ ਵਾਸਤੇ ਨਾਲ ਅਮੁੱਲ ਔਰ ਅਮੋਲਕ ਵੀ ਲਗਾ ਦਿੰਦੇ ਹਨ। ਆਪ ਕਹਿੰਦੇ ਹਨ ਉਹ ਜਿਹੜਾ ਨਾਮ ਹੈ ਉਹ ਅਮੋਲਕ ਹੈ। ਦੁਨੀਆ ਦੀ ਕੋਈ ਧਨ ਦੌਲਤ ਕੋਈ ਖਜ਼ਾਨਾ ਉਸ ਨਾਮ ਦੀ ਕੀਮਤ ਨਹੀਂ ਅਦਾ ਕਰ ਸਕਦਾ। ਉਹ ਐਡੀ ਉੱਚੀ ਸੁੱਚੀ ਦਾਤ ਤੁਹਾਨੂੰ ਕਿੱਥੋਂ ਮਿਲੇਗੀ? ਪੂਰੇ ਸਤਿਗੁਰ ਪਾਸ ਉਹ ਮਹਾਤਮਾ ਦੇ ਕੋਲ ਹੁੰਦੀ ਹੈ। ਉਹ ਨਾਮ ਦੇ ਭੰਡਾਰੀ ਬਣ ਕੇ ਆਉਂਦੇ ਹਨ। ਉਹਨਾਂ ਦਾ ਭੰਡਾਰ ਵੀ ਭਰਿਆ ਹੋਇਆ ਹੈ। ਉਹਨਾਂ ਨੂੰ ਭੰਡਾਰ 'ਚੋਂ ਦੇਣ ਦਾ ਹੁਕਮ ਵੀ ਹੈ। ਉਹ ਆਪਣੇ ਭੰਡਾਰ 'ਚੋਂ ਨਾਮ ਦਾ ਹੀ ਪ੍ਰਚਾਰ ਕਰਨ ਵਾਸਤੇ ਆਉਂਦੇ ਹਨ, ਨਾਮ ਦਾ ਹੀ ਸਿੱਟਾ ਦੇਣ ਵਾਸਤੇ ਆਉਂਦੇ ਹਨ, ਨਾਮ ਦਾ ਹੀ ਹੋਕਾ ਦੇਣ ਵਾਸਤੇ ਆਉਂਦੇ ਹਨ। ਉਹ ਜਦੋਂ ਵੀ ਦੌਲਤ ਮਿਲੇਗੀ ਸਤਿਗੁਰਾਂ ਕੋਲੋਂ ਮਿਲੇਗੀ, ਗੁਰਮੁਖਾਂ ਕੋਲੋਂ ਮਿਲੇਗੀ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੈ ਲਗਿਆ, ਕੱਢ ਰਤਨ ਪਰਗਾਸ। ਉਹ ਨਾਮ ਦੇ ਭੰਡਾਰ 'ਚੋਂ ਇਤਨੀ ਉੱਚੀ ਔਰ ਸੁੱਚੀ ਦੌਲਤ ਕਿਹਨਾਂ ਨੂੰ ਬਖਸ਼ਦੇ ਹਨ? ਜਿਹੜੇ ਸਤਿਗੁਰਾਂ ਦੀ ਸੇਵਾ ਵਿੱਚ ਲੱਗ ਜਾਂਦੇ ਹਨ। ਸਤਿਗੁਰਾਂ ਦੀ ਸੇਵਾ ਤੋਂ ਮਤਲਬ ਗੁਰੂ ਸਾਹਿਬ ਦਾ ਹੈ, ਜਿਹੜੇ ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲਣੇ ਸ਼ੁਰੂ ਹੋ ਜਾਂਦੇ ਹਨ। ਸਤਿਗੁਰ ਸੇਵਾ ਤੋਂ ਇਹ ਕਦੇ ਮਤਲਬ ਨਹੀਂ ਲੈਣਾ ਉਹਨਾਂ ਦੇ ਲੱਤਾਂ ਪੈਰਾਂ ਪੁੱਟਣੇ ਸ਼ੁਰੂ ਕਰ ਦੇਣੇ ਹਨ। ਉਹਨਾਂ ਨੂੰ ਧਨ ਦੌਲਤ ਦੇਣੀ ਹੈ, ਸੋਨਾ ਚਾਂਦੀ ਦੇਣਾ ਹੈ, ਜਾਂ ਉਹਨਾਂ ਨੂੰ ਰੁਪਏ ਪੈਸੇ ਦੇਣੇ ਸ਼ੁਰੂ ਕਰ ਦੇਣੇ ਹਨ। ਸਤਿਗੁਰ ਤਾਂ ਕਿਸੇ ਦੀ ਸੂਈ ਸੇਵਕ ਦੀ ਸੂਈ ਤੱਕ ਨਹੀਂ ਲੈਂਦੇ ਹਨ। ਉਹ ਮਹਾਤਮਾ ਨਹੀਂ ਹਨ। ਮਹਾਤਮਾ ਨੇ ਜ਼ਿੰਦਗੀ ਦੀਆਂ ਆਪਣੀਆਂ ਮਿਸਾਲਾਂ ਬਣ ਕੇ ਸਾਡੇ ਸਾਹਮਣੇ ਰੱਖਿਆ ਹੈ। ਜਿਸ ਗੁਰੂ ਘਰ ਦੀ ਬਾਣੀ ਹੈ ਉਹਨਾਂ ਦੀ ਹੀ ਬਾਣੀ ਕਹਿੰਦਾ ਹਾਂ। ਆਪ ਕਹਿੰਦੇ ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕਿ ਮੂਲ ਨਾ ਲਾਗੋਂ ਪਾਏ। ਕਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਅਗਰ ਕੋਈ ਗੁਰੂ ਔਰ ਪੀਰ ਹੋ ਕੇ ਸਿੱਖਾਂ ਸੇਵਕਾਂ ਕੋਲੋਂ ਮੰਗਦੇ ਫਿਰਦੇ ਹਨ, ਉਹਨਾਂ ਦੇ ਪੈਰਾਂ ਤੇ ਕਦੇ ਮੱਥਾ ਹੀ ਨਹੀਂ ਟੇਕਣਾ। ਕਿਸ ਕਿਸਮ ਦੇ ਮਹਾਤਮਾ ਦੀ ਖੋਜ ਕਰਨੀ ਹੈ? ਕਾਲ ਖਾਏ ਕੁਛ ਹੱਥੋਂ ਦੇ, ਜਿਹੜੇ ਖੁਦ ਦਸਾਂ ਨੌਹਾਂ ਦੀ ਕਮਾਈ ਕਰਦੇ ਹਨ ਔਰ ਸਾਧ ਸੰਗਤ ਦੀ ਮੁਫਤ ਕਰਦੇ ਹਨ, ਔਰ ਆਪਣੀ ਪਰਵਰਿਸ਼ ਕਰਦੇ ਹਨ, ਆਪਣੇ ਬਾਲ ਬੱਚਿਆਂ ਦੀ ਪਰਵਰਿਸ਼ ਕਰਦੇ ਹਨ, ਔਰ ਮੁਫਤ ਸਾਧ ਸੰਗਤ ਦੇ ਨਾਮ ਦਾ ਪ੍ਰਚਾਰ ਕਰਦੇ ਹਨ। ਆਪ ਕਹਿੰਦੇ ਐਸੇ ਮਹਾਤਮਾ ਦੀ ਖੋਜ ਕਰਨੀ ਹੈ, ਐਸੇ ਮਹਾਤਮਾ ਦੀ ਸੰਗਤ ਕਰਨੀ ਹੈ, ਐਸੇ ਮਹਾਤਮਾ ਦੀ ਸੋਭਤ ਕਰਨੀ ਹੈ। ਸੋ ਇਹਨੂੰ ਆਪ ਸਤਿਗੁਰ ਸੇਵਾ ਕਹਿ ਕੇ ਯਾਦ ਕਰਦੇ ਹਨ। ਗੁਰੂ ਸਾਹਿਬ ਨੇ ਸਮਝਾਇਆ ਸੀ, ਸਤਿਗੁਰ ਸੇਵੇ ਤਾਂ ਮਲ ਜਾਏ, ਜੀਵਤ ਮਰੇ ਹਰ ਸਿਉ ਚਤਲਾਏ। ਸਤਿਗੁਰਾਂ ਦੀ ਸੇਵਾ ਦੇ ਜ਼ਰੀਏ ਹੀ ਤੁਹਾਡੀਆਂ ਮਨ ਦੀਆਂ ਮੈਲਾਂ ਦੂਰ ਹੋ ਸਕਦੀਆਂ ਹਨ। ਲੇਕਿਨ ਸਤਿਗੁਰਾਂ ਦੀ ਸੇਵਾ ਗੁਰੂ ਸਾਹਿਬ ਕੀ ਸਮਝਾਉਂਦੇ ਹਨ? ਜੀਵਤ ਮਰੇ ਹਰ ਸਿਉ ਚਤਲਾਏ। ਜੀਂਦੇ ਜੀ ਮਰ ਕੇ ਮਾਲਕ ਨਾਲ ਪਿਆਰ ਪਾਉਣਾ, ਇਹ ਸਤਿਗੁਰਾਂ ਦੀ ਸੇਵਾ ਹੈ। ਜੀਵਤ ਮਰਨਾ ਕੀ ਹੈ? ਨਵਾਂ ਦੁਆਰਿਆਂ 'ਚੋਂ ਖਿਆਲ ਸਮੇਟ ਕੇ ਅੱਖਾਂ ਪਿੱਛੇ ਲਿਆ ਕੇ ਸ਼ਬਦ ਦੇ ਨਾਲ ਜੋੜਨਾ, ਇਹ ਸਤਿਗੁਰਾਂ ਦੀ ਸੇਵਾ ਹੈ। ਇਸੇ ਵਾਸਤੇ ਤੀਸਰੀ ਪਾਤਸ਼ਾਹੀ ਨੇ ਕਿਹਾ ਸੀ, ਸੇਵਾ ਸੁਰਤ ਸ਼ਬਦ ਚਿੱਤ ਲਾਏ। ਜਦੋਂ ਅਸੀਂ ਸੁਰਤ ਸ਼ਬਦ ਦੀ ਸੇਵਾ ਕਰਾਂਗੇ ਤਾਂ ਸਾਡਾ ਰਚਨਾ 'ਚੋਂ ਮੋਹ ਔਰ ਪਿਆਰ ਨਿਕਲੇਗਾ, ਮਾਲਿਕ ਨਾਲ ਸਾਡਾ ਮੋਹ ਔਰ ਪਿਆਰ ਪੈਦਾ ਹੋਵੇਗਾ। ਸੋ ਗੁਰੂ ਸਾਹਿਬ ਇਸ ਸੇਵਾ ਦਾ ਜ਼ਿਕਰ ਕਰਦੇ ਹਨ, ਇਸ ਸੇਵਾ 'ਤੇ ਇਤਨਾ ਜ਼ੋਰ ਦਿੰਦੇ ਹਨ। ਵੈਸੇ ਤਾਂ ਤਨ ਮਨ ਧਨ ਦੀ ਸੇਵਾ ਬੜੀ ਉੱਚੀ ਹੈ, ਕਿਉਂਕਿ ਜਿੰਨਾ ਚਿਰ ਬਰਤਨ ਸਾਫ਼ ਨਹੀਂ ਹੁੰਦਾ ਉਹ ਇਸਤੇਮਾਲ ਕਰਨ ਦੇ ਕਾਬਿਲ ਨਹੀਂ ਬਣਦਾ। ਅਗਰ ਕਿਸੇ ਨੇ ਬਰਤਨ ਅੰਦਰ ਦੁੱਧ ਪਾਉਣਾ ਹੈ, ਉਹਨੂੰ ਪਹਿਲਾਂ ਅੱਛੀ ਤਰ੍ਹਾਂ ਸਾਫ਼ ਕਰਨਾ ਪੈਂਦਾ ਹੈ। ਇਹ ਜਿਹੜੀ ਸਾਡੇ ਮਨ ਅੰਦਰ ਈਗੋ ਹੈ, ਹੰਕਾਰ ਹੈ, ਜਾਤ ਪਾਤ ਦਾ ਹੰਕਾਰ ਹੈ, ਊਚ ਨੀਚ ਦਾ ਹੰਕਾਰ ਹੈ, ਅਮੀਰੀ ਗਰੀਬੀ ਦਾ ਹੰਕਾਰ ਹੈ, ਅਫਸਰੀ ਮਤੈਤੀ ਦਾ ਹੰਕਾਰ ਹੈ, ਇਸੇ ਵਾਸਤੇ ਮਹਾਤਮਾ ਨੇ ਸਾਧ ਸੰਗਤ ਦੀ ਸੇਵਾ ਰੱਖੀ ਸੀ, ਤਾਂ ਕਿ ਸਾਡੇ ਅੰਦਰ ਨਿਮਰਤਾ ਪੈਦਾ ਹੋਵੇ, ਆਰਜ਼ੀ ਪੈਦਾ ਹੋਵੇ। ਗੁਰੂ ਕਾ ਲੰਗਰ ਚਲਾਇਆ ਸੀ, ਜਾਤਾਂ ਪਾਤਾਂ ਦਾ ਸਾਡੇ ਅੰਦਰੋਂ ਖਿਆਲ ਨਿਕਲੇ, ਊਚ ਨੀਚ ਦਾ ਸਾਡੇ ਅੰਦਰੋਂ ਖਿਆਲ ਨਿਕਲੇ, ਅਫਸਰੀ ਮਤੈਤੀ ਦਾ ਸਾਡੇ ਅੰਦਰੋਂ ਖਿਆਲ ਨਿਕਲੇ, ਔਰ ਸਾਡੇ ਮਨ ਅੰਦਰ ਨਿਮਰਤਾ ਪੈਦਾ ਹੋਵੇ, ਪਿਆਰ ਪੈਦਾ ਹੋਵੇ। ਸੇਵਾ ਦੇ ਜ਼ਰੀਏ ਹੀ ਸਾਡੇ ਅੰਦਰ ਮਾਲਿਕ ਦੇ ਮਿਲਣ ਦਾ ਪ੍ਰੇਮ ਪੈਦਾ ਹੁੰਦਾ ਹੈ, ਪਿਆਰ ਪੈਦਾ ਹੁੰਦਾ ਹੈ। ਇਸ ਵਾਸਤੇ ਅਸੀਂ ਤਨ ਦੀ ਸੇਵਾ ਕਰਦੇ ਹਾਂ।
ਇਹ ਜਿਹੜਾ ਧਨ ਹੈ ਸਾਧ ਸੰਗਤ ਦੇ ਅੰਦਰ ਖਰਚ ਕਰਨ ਨਾਲ ਸਾਡੀ ਕਮਾਈ ਨੇਕ ਬਣਦੀ ਹੈ, ਸਫਲ ਬਣਦੀ ਹੈ। ਇਹਦੇ ਅੰਦਰੋਂ ਸਾਡਾ ਮੋਹ ਨਿਕਲਦਾ ਹੈ, ਇਹਦੇ ਅੰਦਰੋਂ ਸਾਡਾ ਪਿਆਰ ਨਿਕਲਦਾ ਹੈ। ਜਿਹੜੀ ਮਨ ਦੀ ਸੇਵਾ ਹੈ ਇਹਨੂੰ ਸਿਮਰਨ ਔਰ ਧਿਆਨ ਦੇ ਜਰੀਏ ਅੱਖਾਂ ਪਿੱਛੇ ਖਿਆਲ ਨੂੰ ਟਿਕਾਉਣਾ, ਔਰ ਜਿਨ੍ਹਾਂ ਅਸੂਲਾਂ 'ਤੇ ਬੈਠ ਕੇ ਅਸੀਂ ਨਾਮ ਦੀ ਕਮਾਈ ਕਰਨਾ ਹੈ, ਮਨ ਨੂੰ ਉਹਨਾਂ ਅਸੂਲਾਂ 'ਤੇ ਚਲਾਉਣਾ, ਇਹ ਮਨ ਦੀ ਸੇਵਾ ਹੈ। ਇਹ ਸੇਵਾ ਇਸੇ ਵਾਸਤੇ ਕੀਤੀਆਂ ਜਾਂਦੀਆਂ ਹਨ ਤਾਂ ਕਿ ਅਸੀਂ ਸੁਰਤ ਸ਼ਬਦ ਦੀ ਸੇਵਾ ਕਰ ਸਕੀਏ। ਤੋ ਜਿਹੜੀ ਇਹ ਪਹਿਲੀਆਂ ਸੇਵਾ ਸਾਡੀਆਂ ਮੀਨਦ ਹਨ, ਜਿਹੜੀ ਅਸਲੀ ਸੇਵਾ ਹੈ ਉਹ ਸੁਰਤ ਸ਼ਬਦ ਦਾ ਅਭਿਆਸ ਹੈ, ਉਹ ਨਾਮ ਦੀ ਕਮਾਈ ਹੈ। ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਜਿਹੜੇ ਉਹਨਾਂ ਦੇ ਸੇਵਾ ਵਿੱਚ ਆ ਜਾਂਦੇ ਹਨ ਉਹਨਾਂ ਅੱਗੇ ਮਹਾਤਮਾ ਆਪਣੇ ਖਜ਼ਾਨੇ 'ਚੋਂ ਨਾਮ ਰੂਪੀ ਦੌਲਤ ਕੱਢ ਕੇ ਉਹਨਾਂ ਅੱਗੇ ਢੇਰ ਲਗਾ ਦਿੰਦੇ ਹਨ ਕਿ ਉਹਨਾਂ ਨੂੰ ਆਪਣੇ ਵਰਗਾ ਬਾਦਸ਼ਾਹੀ ਬਣਾ ਲੈਂਦੇ ਹਨ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ ਮੁਕਤਾ ਸੇਵੇ ਮੁਕਤਾ ਹੋਵੇ। ਜਿਹੜੇ ਮੁਕਤੀ ਹਾਸਲ ਕਰ ਚੁੱਕੇ ਹਨ, ਜਦੋਂ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ, ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲਦੇ ਹਾਂ, ਉਹ ਸਾਨੂੰ ਵੀ ਆਪਣੇ ਵਰਗਾ ਮੁਕਤਾ ਹੀ ਬਣਾ ਲੈਂਦੇ ਹਨ, ਸਾਨੂੰ ਵੀ ਆਪਣਾ ਰੂਪ ਹੀ ਬਣਾ ਲੈਂਦੇ ਹਨ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਅਕਥ ਕਥਾ ਵਿਚਾਰੀਏ ਜੇ ਸਤਿਗੁਰ ਮਾਏ ਸਮਾਏ। ਜਦੋਂ ਅਸੀਂ ਸ਼ਬਦ ਔਰ ਨਾਮ ਦੀ ਕਮਾਈ ਕਰਦੇ ਹਾਂ ਸਤਿਗੁਰਾਂ ਵਿੱਚ ਹੀ ਸਮਾ ਜਾਂਦੇ ਹਾਂ, ਸਤਿਗੁਰਾਂ ਦਾ ਹੀ ਰੂਪ ਹੋ ਜਾਂਦੇ ਹਾਂ। ਤੁਸੀਂ ਆਮ ਸੁਣਿਆ ਹੈ ਰਾਂਝਾ ਰਾਂਝਾ ਕਰਦੀ ਨਹੀਂ ਮੈਂ ਰਾਂਝਾ ਹੋਈ। ਇਤਨਾ ਸਤਿਗੁਰਾਂ ਨਾਲ ਨਾਮ ਦੀ ਕਮਾਈ ਕਰਕੇ ਪਿਆਰ ਪੈਦਾ ਹੋ ਜਾਂਦਾ ਹੈ ਕਿ ਅਸੀਂ ਉਹਨਾਂ ਦਾ ਹੀ ਰੂਪ ਬਣ ਜਾਂਦੇ ਹਾਂ। ਇਹੋ ਕ੍ਰਾਈਸਟ ਨੇ ਕਿਹਾ ਸੀ ਯੂ ਹੈਵ ਕਮ ਅਨਟੂ ਮੀ ਆਈ ਹੈਵ ਕਮ ਅਨਟੂ ਯੂ। ਤੁਸੀਂ ਮੇਰੇ ਅੰਦਰ ਸਮਾ ਚੁੱਕੇ ਹੋ, ਮੈਂ ਤੁਹਾਡੇ ਅੰਦਰ ਸਮਾ ਚੁੱਕਾ ਹਾਂ। ਇਸ ਸੇਵਾ ਦਾ ਨਤੀਜਾ ਹੈ ਜਿਹੜੀ ਸਤਿਗੁਰ ਸੇਵਾ ਹੈ। ਉਹਨਾਂ ਦੇ ਕਹਿਣ ਦੇ ਮੁਤਾਬਕ ਜੋ ਅਸੀਂ ਸ਼ਬਦ ਦੀ ਕਮਾਈ ਕਰਦੇ ਹਾਂ, ਜੋ ਅਸੀਂ ਨਾਮ ਦੀ ਕਮਾਈ ਕਰਦੇ ਹਾਂ। ਸਤਿਗੁਰ ਸੇਵੇ ਲੱਗਿਆ ਕੱਢ ਰਤਨ ਦੇਵੇ ਪਰਗਾਸ। ਧਨ ਵੱਡ ਭਾਗੀਆ ਜੋ ਆਏ ਮਿਲੇ ਗੁਰ ਪਾਸ। ਹੁਣ ਗੁਰਮੁਖਾਂ ਦੀ ਮਹਿਮਾ ਕਰਦੇ ਹਨ ਜਿਹੜੇ ਦੁਨੀਆ ਦੇ ਤਾਨੇ ਮਿਹਣੇ ਬਰਦਾਸ਼ਤ ਕਰਦੇ ਹੋਏ, ਨਾ ਪਰਵਾਹ ਕਰਦੇ ਹੋਏ ਗੁਰਮੁਖਾਂ ਦੀ ਸੰਗਤ ਔਰ ਸੋਭਤ ਵਿੱਚ ਆ ਕੇ ਉਹਨਾਂ ਦੀ ਸੇਵਾ ਵਿੱਚ ਆ ਜਾਂਦੇ ਹਨ, ਉਹਨਾਂ ਦੇ ਸਤਸੰਗ ਵਿੱਚ ਆ ਜਾਂਦੇ ਹਨ, ਸ਼ਬਦ ਔਰ ਨਾਮ ਦੀ ਕਮਾਈ ਕਰਦੇ ਹਨ। ਉਹ ਕੋਈ ਮਾਮੂਲੀ ਜੀਵਨ ਨਹੀਂ ਹਨ, ਬੜੇ ਭਾਗਾਂ ਵਾਲੇ ਜੀਵਨ, ਖੁਸ਼ਕਿਸਮਤ ਹਨ, ਕਿਉਂਕਿ ਉਹਨਾਂ ਦਾ ਦੇਹ ਵਿੱਚ ਆਉਣਾ ਮੁਬਾਰਕ ਹੈ। ਉਹਨਾਂ ਦਾ ਦੇਹ ਵਿੱਚ ਆਉਣ ਦਾ ਪਰਪਸ ਪੂਰਾ ਹੋ ਜਾਂਦਾ ਹੈ, ਉਹਨਾਂ ਦਾ ਦੇਹ ਵਿੱਚ ਆਉਣ ਦਾ ਮਕਸਦ ਪੂਰਾ ਹੋ ਜਾਂਦਾ ਹੈ। ਇਸੇ ਵਾਸਤੇ ਪੰਜਵੀਂ ਪਾਤਸ਼ਾਹੀ ਨੇ ਕਿਹਾ ਸੀ ਕਿ ਜਿਨ ਕੋ ਸਤਿਗੁਰ ਮਿਲੇ, ਕਿ ਜਿਨ੍ਹਾਂ ਜੀਵਾਂ ਨੂੰ ਸਤਿਗੁਰਾਂ ਨੇ ਮਾਲਕ ਨਾਲ ਮਿਲਾਉਣਾ ਹੈ ਉਹਨਾਂ ਨੂੰ ਪਹਿਲਾਂ ਆਪਣਾ ਸਤਸੰਗ ਬਖਸ਼ ਕਰਦਾ ਹੈ। ਫਿਰ ਪੰਜ ਜਨਾਂ ਮਿਲ ਮੰਗਲ ਗਾਏ ਹਰ ਨਾਨਕ ਭੇਦ ਨਾ ਪਾਈ। ਫਿਰ ਜਦੋਂ ਉਹਨਾਂ ਕੋਲ ਜਾ ਕੇ ਸ਼ਬਦ ਔਰ ਨਾਮ ਦੀ ਕਮਾਈ ਕਰਦੇ ਹਾਂ ਫਿਰ ਸਾਡੇ ਔਰ ਮਾਲਕ ਦੇ ਦਰਮਿਆਨ ਕੋਈ ਭਿੰਨ ਔਰ ਭੇਦ ਨਹੀਂ ਰਹਿੰਦਾ ਕਿ ਮਾਲਕ ਦੇ ਵਿੱਚ ਜਾ ਕੇ ਅਸੀਂ ਮਾਲਕ ਦਾ ਹੀ ਰੂਪ ਹੋ ਜਾਂਦੇ ਹਾਂ। ਜਿਨ ਕੇ ਬੰਧਨ ਕਾਟੇ ਸਤਿਗੁਰ ਤਿਨ ਸਾਧ ਸੰਗਤ ਲਿਵ ਲਾਈ। ਪੰਜ ਜਨਾਂ ਮਿਲ ਮੰਗਲ ਗਾਇਆ ਫਿਰ ਨਾਨਕ ਭੇਦ ਨਾ ਪਾਈ। ਜਿਨ੍ਹਾਂ ਜੀਵਾਂ ਨੂੰ ਮਾਲਕ ਨਾਲ ਮਿਲਾਉਣਾ ਹੈ ਸਭ ਤੋਂ ਪਹਿਲਾਂ ਸਤਸੰਗ ਵਿੱਚ ਖਿੱਚ ਕੇ ਲਿਆਉਂਦੇ ਹਨ, ਸਤਸੰਗ ਨਾਲ ਪਿਆਰ ਪੈਦਾ ਕਰਦੇ ਹਨ। ਹਰ ਕਿਸਮ ਦੇ ਵਹਿਮਾਂ ਭਰਮਾਂ ਸੰਕਲਪਾਂ ਨੂੰ ਸਤਸੰਗ ਦੇ ਜ਼ਰੀਏ ਦੂਰ ਕਰਦੇ ਹਨ। ਸ਼ਬਦ ਔਰ ਨਾਮ ਦੀ ਕਮਾਈ ਕਰਨ ਦਾ ਸ਼ੌਕ ਪੈਦਾ ਕਰਦੇ ਹਨ। ਫਿਰ ਜਦੋਂ ਉਹ ਨਾਮ ਦੀ ਕਮਾਈ ਕਰਦੇ ਹਨ ਉਹ ਮਾਲਕ ਦੀ ਭਗਤੀ ਕਰਕੇ ਮਾਲਕ ਦਾ ਹੀ ਰੂਪ ਹੋ ਜਾਂਦੇ ਹਨ। ਇਸ ਵਾਸਤੇ ਆਪ ਪਿਆਰ ਨਾਲ ਸਮਝਾਉਂਦੇ ਹਨ ਕਿ ਜਿਹੜੇ ਉਹਨਾਂ ਦੇ ਕੋਲ ਜੀਵ ਆ ਜਾਂਦੇ ਹਨ ਮਾਮੂਲੀ ਜੀਵ ਨਹੀਂ ਹੁੰਦੇ, ਭਾਗਾਂ ਵਾਲੇ ਜੀਵ ਹਨ, ਖੁਸ਼ਕਿਸਮਤ ਜੀਵ ਹਨ। ਉਹਨਾਂ ਦਾ ਦੇਹ ਵਿੱਚ ਆਉਣਾ ਮੁਬਾਰਕ ਹੈ। ਉਹਨਾਂ ਦਾ ਇਨਸਾਨ ਦਾ ਜਾਮਾ ਹਾਸਲ ਕਰਨ ਦਾ ਪਰਪਸ ਪੂਰਾ ਹੋ ਜਾਂਦਾ ਹੈ, ਮਕਸਦ ਪੂਰਾ ਹੋ ਜਾਂਦਾ ਹੈ। ਧਨ ਵੱਡ ਭਾਗੀਆ ਜੋ ਆਏ ਮਿਲੇ ਗੁਰ ਪਾਸ। ਜਿਨਾ ਸਤਿਗੁਰ ਪੁਰਖ ਨਾ ਭੇਟਿਓ ਸੇ ਭਾਗਹੀਣ ਵਸ ਕਾਲ।
ਓਏ ਫਿਰ ਜੋਨ ਪਵਾਈਆਂ ਹੈ ਵਿੱਚ ਵਿਸ਼ਟਾ ਕਰ ਬਿਕਰਾਲ। ਹੁਣ ਗੁਰਮੁਖਾਂ ਦੀ ਮਹਿਮਾ ਕਰਕੇ ਮਨਮੁਖਾਂ ਦੀ ਅਵਸਥਾ ਦੱਸਦੇ ਹਨ ਕਿ ਜਿਹੜੇ ਗੁਰਮੁਖਾਂ ਦੀ ਸੰਗਤ ਨਹੀਂ ਕਰਦੇ, ਸੋਭਤ ਨਹੀਂ ਕਰਦੇ, ਸਤਸੰਗ ਵਿੱਚ ਨਹੀਂ ਆਉਂਦੇ, ਉਹ ਬੜੇ ਖੋਟੇ ਭਾਗਾਂ ਵਾਲੇ ਹਨ। ਕਿਉਂ ਖੋਟੇ ਭਾਗਾਂ ਵਾਲੇ ਹਨ? ਬੜੇ ਸ੍ਰੇਸ਼ਟ ਕਰਮਾਂ ਕਰਕੇ ਮਾਲਿਕ ਨੇ ਉਹਨਾਂ ਨੂੰ ਇਨਸਾਨ ਦਾ ਜਾਮਾ ਦਿੱਤਾ ਸੀ, ਆਪਣੇ ਭਗਤੀ ਵਾਸਤੇ ਦਿੱਤਾ ਸੀ, ਆਪਣੇ ਵਸਾਲ ਵਾਸਤੇ ਦਿੱਤਾ ਸੀ, ਲੇਕਿਨ ਉਹਨਾਂ ਨੇ ਉਸ ਤੋਂ ਪੂਰਾ ਫਾਇਦਾ ਨਾ ਉਠਾਇਆ। ਕਿਸੇ ਗੁਰਮੁਖ ਕੋ ਜਾ ਕੇ ਸ਼ਬਦ ਦੀ ਕਮਾਈ ਨਾ ਕੀਤੀ, ਨਾਮ ਦੀ ਕਮਾਈ ਨਾ ਕੀਤੀ, ਇੰਦਰੀਆਂ ਦੇ ਭੋਗਾਂ ਵਿਸ਼ਿਆਂ ਵਕਾਰਾਂ ਵਿੱਚ ਹੀ ਸਾਰੀ ਜ਼ਿੰਦਗੀ ਗੁਜ਼ਾਰ ਦਿੱਤੀ। ਆਪ ਕਹਿੰਦੇ ਉਹ ਮੂਰਖ ਹਨ, ਉਹ ਅੰਧੇ ਹਨ, ਉਹ ਗਵਾਰ ਹਨ। ਔਰ ਇਸ ਵਾਸਤੇ ਵਸ ਕਾਲ, ਮੌਤ ਤੋਂ ਬਾਅਦ ਉਹਨਾਂ ਨੂੰ ਕਾਲ ਦੇ ਵਸ ਹੋਣਾ ਪੈਂਦਾ ਹੈ। ਧਰਮਰਾਜ ਦੇ ਜਮਦੂਤ ਆ ਜਾਂਦੇ ਹਨ, ਕੰਨੋਂ ਪਕੜ ਕੇ ਲੈ ਜਾਂਦੇ ਹਨ। ਉਹਨਾਂ ਦੇ ਕਰਮਾਂ ਦੇ ਮੂਜਬ, ਖਾਸ਼ਾਂ ਤ੍ਰਿਸ਼ਨਾ ਦੇ ਮੂਜਬ ਜਿੱਥੇ ਵੀ ਉਹ ਮੁਨਾਸਬ ਸਮਝਦਾ ਹੈ ਜਨਮ ਦੇ ਦਿੰਦਾ ਹੈ। ਰੋਂਦੇ ਪਿੱਟਦੇ ਇੱਕ ਦੇਹ ਤੋਂ ਛੁਟਕਾਰਾ ਹੋਇਆ ਸੀ, ਦੂਸਰੀ ਦੇਹ ਤਿਆਰ ਹੋ ਜਾਂਦੀ ਹੈ। ਫਿਰ ਸਾਰੀ ਉਮਰ ਰੋਂਦੇ ਪਿੱਟਦੇ ਕੱਟਦੇ ਹਾਂ, ਫਿਰ ਮੌਤ ਤੋਂ ਬਾਅਦ ਦੂਸਰੀ ਦੇਹ ਮਿਲ ਜਾਂਦੀ ਹੈ। 84 ਦੇ ਚੱਕਰ ਵਿੱਚ ਹੀ ਫਸੇ ਰਹਿੰਦੇ ਹਨ। ਇਸ ਵਾਸਤੇ ਆਪ ਪਿਆਰ ਦੇ ਨਾਲ ਕਹਿੰਦੇ ਇਤਨੇ ਗੰਦੇ ਗੰਦੇ ਜਾਮਿਆਂ ਵਿੱਚ ਜਾਣਾ ਪੈਂਦਾ ਹੈ ਕਿ ਵਿਸ਼ਟਾ ਦੇ ਕੀੜੇ ਤੱਕ ਜਾ ਕੇ ਬਣਨਾ ਪੈਂਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਵਿਸ਼ਟਾ ਕੇ ਕੀੜੇ ਵਿਸ਼ਟਾ ਕਮਾਏ, ਵਿਸ਼ਟਾ ਮਾਹੇ ਪਚਾਮਣਿਆ। ਅਸੀਂ ਦੁਨੀਆ ਦੇ ਜੀਵ ਗੰਦਗੀ ਦੇ ਕੀੜੇ ਹਾਂ, ਗੰਦਗੀ ਵਿੱਚ ਹੀ ਪੈਦਾ ਹੁੰਦੇ ਹਾਂ, ਗੰਦਗੀ ਵਿੱਚ ਹੀ ਰਹਿੰਦੇ ਹਾਂ, ਗੰਦਗੀ ਹੀ ਖਾਂਦੇ ਹਾਂ, ਗੰਦਗੀ ਹੀ ਇਕੱਠੀ ਕਰਦੇ ਹਾਂ ਔਰ ਗੰਦਗੀ ਵਿੱਚ ਹੀ ਮਰ ਜਾਂਦੇ ਹਾਂ ਔਰ ਫਿਰ ਉੱਥੇ ਹੀ ਪੈਦਾ ਹੋ ਜਾਂਦੇ ਹਾਂ। ਗੰਦਗੀ ਕੀ ਹੈ? ਅੱਜ ਜੋ ਰਚਨਾ ਦੇਖ ਰਹੇ ਹਾਂ ਸਭ ਗੰਦਗੀ ਹੈ, ਜਿਹੜੇ ਵਿਸ਼ਿਆਂ ਵਕਾਰਾਂ, ਸ਼ਰਾਬਾਂ, ਕਬਾਬਾਂ, ਇੰਦਰੀਆਂ ਦੇ ਭੋਗਾਂ ਵਿੱਚ ਫਸੇ ਹੋਏ ਹਨ। ਇਸ ਵਾਸਤੇ ਗੁਰੂ ਸਾਹਿਬ ਸਾਡੀ ਹਾਲਤ ਦੇਖ ਕੇ ਤਰਸ ਖਾਂਦੇ ਹਨ, ਅਫਸੋਸ ਕਰਦੇ ਹਨ। ਓਏ ਫਿਰ ਜੋਨ ਪਵਾਈਆਂ ਹੈ ਵਿੱਚ ਵਿਸ਼ਟਾ ਕਰ ਬਿਕਰਾਲ। ਓ ਨਾ ਪਾਸ ਦਵਾਸਨਾ ਪਿਟੀਐ ਜਿਨ ਅੰਤਰ ਕ੍ਰੋਧ। ਸਮਝਾਉਂਦੇ ਹਨ ਜਿਹੜੇ ਐਸੇ ਪੁਰਸ਼ ਹਨ ਜਿਹੜੇ ਹਮੇਸ਼ਾ ਕਾਮ ਕ੍ਰੋਧ ਵਿੱਚ ਹੀ ਫਸੇ ਰਹਿੰਦੇ ਹਨ, ਲੋਭ ਮੋਹ ਹੰਕਾਰ ਵਿੱਚ ਹੀ ਫਸੇ ਰਹਿੰਦੇ ਹਨ, ਜਿਨ੍ਹਾਂ ਦਾ ਹਿਰਦਾ ਕ੍ਰੋਧ ਰੂਪੀ ਚੰਡਾਲ ਨਾਲ ਮਸਤ ਹੋਇਆ ਬੈਠਾ, ਜਿਹੜੇ ਕ੍ਰੋਧ ਰੂਪੀ ਚੰਡਾਲ ਦੇ ਸ਼ਿਕਾਰ ਹੋਏ ਹਨ, ਕਿ ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ, ਉਹਨਾਂ ਦੀ ਕਦੇ ਸੋਭਤ ਕਰਨੀ ਚਾਹੀਦੀ ਹੈ। ਇੱਥੋਂ ਤੱਕ ਗੁਰੂ ਸਾਹਿਬ ਕਹਿੰਦੇ ਲੱਖ ਕੋਹ ਤੱਕ ਦੂਰ ਰਹਿਣਾ ਚਾਹੀਦਾ ਹੈ। ਸਾਕਤ ਨਰ ਪ੍ਰਾਣੀ ਸਦ ਭੂਖੇ ਨਿਤ ਭੂਖਣ ਭੂਖ ਕਰੀਜੇ, ਤਾਵਤ ਤਾਏ ਤਾਏ ਪ੍ਰੀਤ ਮਾਇਆ ਲੱਖ ਕੋਸਣ ਕੋ ਬਤ ਦੀਜੇ। ਗੁਰੂ ਸਾਹਿਬ ਕਹਿੰਦੇ ਜਿਹੜੇ ਦੁਨੀਆ ਦੇ ਸ਼ਕਲਾਂ ਔਰ ਪਦਾਰਥਾਂ ਮਗਰ ਹੀ ਭਟਕਦੇ ਔਰ ਤੜਫਦੇ ਫਿਰਦੇ ਹਨ, ਉਹਨਾਂ ਵਾਸਤੇ ਹੀ ਦਿਨ ਰਾਤ ਮਾਲਕ ਕੋਲ ਅਰਦਾਸਾਂ ਕਰਨ ਲੱਗੇ ਹੋਏ ਹਨ ਕਿ ਤੁਹਾਨੂੰ ਕਦੇ ਭੁੱਲੇ ਭਟਕੇ ਉਹਨਾਂ ਦੀ ਸੰਗਤ ਕਰਨੀ ਹੈ, 100 ਕੋ ਦੂਰ ਰਹਿਣਾ ਹੈ, ਭੁੱਲੇ ਭਟਕੇ ਵੀ ਕਦੇ ਸੋਭਤ ਨਹੀਂ ਕਰਨੀ। ਕਿੰਨਾਂ ਦੀ ਸੋਭਤ ਕਰਨੀ ਹੈ? ਗੋਬਿੰਦ ਜੀਓ ਸਤ ਸੰਗਤ ਮੇਲ ਹਰ ਧਿਆਈਏ। ਐ ਪਰਮਾਤਮਾ ਸਾਧੂ ਸੰਤਾਂ ਮਹਾਤਮਾ ਦੀ ਸੰਗਤ ਦੇ ਸੋਭਤ ਦੇ ਤੱਕ ਤਾਂ ਕਿ ਤੇਰੀ ਯਾਦ ਆਵੇ। ਗੁਰੂ ਸਾਹਿਬ ਕਹਿੰਦੇ ਤੰਤ ਸੂਤ ਕੁਛ ਨਿਕਸੇ ਨਾਹੀ, ਸਾਕਤ ਸੰਗ ਨਾ ਕੀਜੇ। ਭਰਾਵਾ ਉਲਝੇ ਹੋਏ ਸੂਤ ਚੋਂ ਕਦੇ ਕੱਪੜਾ ਨਹੀਂ ਬੁਣਿਆ ਜਾ ਸਕਿਆ। ਇਸੇ ਤਰ੍ਹਾਂ ਮਨਮੁਖਾਂ ਦੀ ਸੰਗਤ ਔਰ ਸੋਭਤ ਵਿੱਚ ਰਹਿ ਕੇ ਕਦੇ ਮਾਲਿਕ ਦੀ ਭਗਤੀ ਨਹੀਂ ਹੁੰਦੀ। ਪਤਾ ਨਹੀਂ ਉਹਨਾਂ ਦੀ ਸੰਗਤ ਵਿੱਚ ਜਾ ਕੇ ਅਸੀਂ ਉਹਨਾਂ ਵਰਗੇ ਨਾ ਹੋ ਜਾਈਏ। ਸ਼ਰਾਬੀਆਂ ਕੋਲ ਬੈਠਦੇ ਹਾਂ, ਸ਼ਰਾਬ ਪੀਣ ਦੀ ਆਦਤ ਪੈਦਾ ਹੋ ਜਾਂਦੀ ਹੈ। ਜੁਆਰੀਆਂ ਕੋਲ ਜਾਓ, ਜੂਆ ਖੇਲਣ ਦੀ ਆਦਤ ਪੈਦਾ ਹੋ ਜਾਂਦੀ ਹੈ। ਸਿਗਰਟ ਪੀਣ ਵਾਲਿਆਂ ਕੋਲ ਬੈਠੋ, ਸਿਗਰਟ ਪੀਣ ਦੀ ਆਦਤ ਪੈਦਾ ਹੋ ਜਾਂਦੀ ਹੈ। ਭਗਤਾਂ ਔਰ ਪਿਆਰਿਆਂ ਦੀ ਸੋਭਤ ਕਰਦੇ ਹਾਂ, ਆਪਣੇ ਆਪ ਹੀ ਭਗਤੀ ਦਾ ਸਾਡੇ ਅੰਦਰ ਸ਼ੌਕ ਔਰ ਪਿਆਰ ਪੈਦਾ ਹੋ ਜਾਂਦਾ ਹੈ। ਓ ਨਾ ਪਾਸ ਦਵਾਸਨਾ ਪਿਟੀਐ ਜਿਨ ਅੰਤਰ ਕ੍ਰੋਧ ਚੰਡਾਲ। ਸਤਿਗੁਰ ਪੁਰਖ ਅੰਮ੍ਰਿਤ ਸਰ ਵਡ ਭਾਗੀ ਨਾਮ ਹੈ ਆਏ। ਅੱਗੇ ਉਨ ਜਨਮ ਜਨਮ ਕੀ
मैल उतरै निर्मल नाम दृढ़ाए। किन्नां दी संगत और सोबत करनी है, कहते सतगुर पुरखां दी संगत और सोबत करनी है, संतां महात्मा दी सोबत करनी है। उन्हां दी संगत या उन्हां दे सत्संग विच आउणा, अमृत दे सरोवर विच इशनान करना है। ਇਹ ਕਿਹੜਾ ਅੰਮ੍ਰਿਤ ਦਾ ਸਰੋਵਰ ਹੈ ਜਿੱਥੇ ਕਾਂ ਆਉਂਦਾ ਹੈ ਨਹਾ ਕੇ ਹੰਸ ਬਣ ਕੇ ਚਲੇ ਜਾਂਦਾ ਹੈ, ਜਿੱਥੇ ਗੁਰਮੁਖ ਆਉਂਦੇ ਹਨ ਸੰਗਤ ਔਰ ਸੋਬਤ ਵਿੱਚ ਆ ਕੇ, ਜਿੱਥੇ ਮਨਮੁਖ ਆਉਂਦੇ ਹਨ ਸੰਗਤ ਔਰ ਸੋਬਤ ਵਿੱਚ ਆ ਕੇ ਗੁਰਮੁਖ ਬਣ ਕੇ ਚਲੇ ਜਾਂਦੇ ਹਨ। ਬਾਹਰ ਦਾ ਕੋਈ ਐਸਾ ਸਰੋਵਰ ਨਹੀਂ ਹੈ ਜਿੱਥੇ ਕਾਂ ਨਹਾ ਕੇ ਹੰਸ ਬਣ ਜਾਂਦਾ ਹੋਵੇ ਜਾਂ ਮਨਮੁਖ ਇਸ਼ਨਾਨ ਕਰਕੇ ਗੁਰਮੁਖ ਬਣਦਾ ਹੋਵੇ। ਗੁਰੂ ਨਾਨਕ ਸਾਹਿਬ ਕਹਿੰਦੇ ਸਾਚਾ ਅੰਮ੍ਰਿਤਸਰ ਕਾਇਆ ਮਾਹੀ, ਉਹ ਸੱਚਾ ਅੰਮ੍ਰਿਤ ਦਾ ਸਰੋਵਰ ਸਾਡੇ ਸਰੀਰ ਦੇ ਅੰਦਰ ਹੈ। ਬਾਹਰ ਦਾ ਪਾਣੀ ਕਿਤਨਾ ਵੀ ਪਿਓਰ ਔਰ ਪਵਿੱਤਰ ਕਿਉਂ ਨਾ ਹੋਵੇ, ਉਹ ਸਾਡੇ ਜਿਸਮ ਦੀ ਮੈਲ ਉਤਾਰ ਸਕਦਾ ਹੈ। ਇਹ ਜਿਹੜੀ ਪਾਪਾਂ ਦੀ ਮੈਲ ਹੈ, ਗੁਰੂ ਸਾਹਿਬ ਕਹਿੰਦੇ ਧੋਵੇ ਨਾਮੇ ਕੇ ਰੰਗ, ਉਹ ਤਾਂ ਸ਼ਬਦ ਦੀ ਕਮਾਈ ਨਾਲ ਦੂਰ ਹੋਣੀ ਹੈ, ਨਾਮ ਦੀ ਕਮਾਈ ਨਾਲ ਦੂਰ ਹੋਣੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ ਇਹ ਸਰੀਰ ਸਰਵਰ ਵੈ ਸੰਤੋ, ਇਸ਼ਨਾਨ ਕਰੇ ਰਿਵ ਲਾਏ, ਨਾਮ ਇਸ਼ਨਾਨ ਕਰੇ ਸੇ ਜਨ ਨਿਰਮਲ ਸ਼ਬਦੇ ਮੈਲ ਗਵਾਏ। ਇਸ ਸਰੀਰ ਤੋਂ ਵੱਡਾ ਦੁਨੀਆ ਅੰਦਰ ਤੁਹਾਨੂੰ ਕੋਈ ਹੋਰ ਸਰੋਵਰ ਨਹੀਂ ਮਿਲਣਾ। ਇਹਦੇ ਅੰਦਰ ਵੜ ਕੇ ਇਸ਼ਨਾਨ ਕਰੋ ਅਗਰ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ। ਕਿਹੜਾ ਇਸ਼ਨਾਨ ਕਰਨਾ ਹੈ? ਸ਼ਬਦ ਦਾ ਇਸ਼ਨਾਨ ਕਰਨਾ ਹੈ, ਨਾਮ ਦਾ ਇਸ਼ਨਾਨ ਕਰਨਾ ਹੈ। ਮਹਾਤਮਾ ਬਾਹਰ ਮੁਖੀ ਨਹੀਂ ਕਰਦੇ, ਅੰਤਰਮੁਖੀ ਕਰਦੇ ਹਨ। ਲੇਕਿਨ ਕਿਹੜੇ ਲੋਕ ਹਨ ਜਿਹੜੇ ਇਸ ਅੰਮ੍ਰਿਤ ਦੇ ਸਰੋਵਰ ਵਿੱਚ ਆ ਕੇ ਗੁਰਮੁਖਾਂ ਦੀ ਸੋਹਬਤ ਵਿੱਚ ਆ ਕੇ ਸੰਗ ਸੁਣਦੇ ਹਨ, ਮਾਲਕ ਦੀ ਭਗਤੀ ਕਰਦੇ ਹਨ। ਗੁਰੂ ਸਾਹਿਬ ਕਹਿੰਦੇ ਵੱਡ ਭਾਗੀ ਕੋ ਭਾਗਾਂ ਵਾਲੇ ਜੀਵਨ, ਖੁਸ਼ਕਿਸਮਤ ਜੀਵ ਹਨ ਜਿਹੜੇ ਦੁਨੀਆ ਦੇ ਤਾਨਿਆਂ ਮਿਹਣਿਆਂ ਦੀ ਪਰਵਾਹ ਨਹੀਂ ਕਰਦੇ, ਦੁਨੀਆ ਦੀ ਲੋਕ ਲਾਜ ਦੀ ਪਰਵਾਹ ਨਹੀਂ ਕਰਦੇ, ਬਰਾਦਰੀ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਕੀ ਫਾਇਦਾ ਮਿਲੇਗਾ? ਉੱਥੇ ਜਨਮ ਜਨਮ ਕੀ ਮਰਨ ਉਤਰੇ ਨਿਰਮਲ ਨਾਮ ਦਰੜਾਏ। ਉਹਨਾਂ ਦੀਆਂ ਜਨਮਾਂ ਜਨਮਾਂ ਦੀਆਂ ਮੈਲਾਂ ਨਾਮ ਦੀ ਕਮਾਈ ਕਰਨ ਨਾਲ ਉੱਥੇ ਆ ਕੇ ਦੂਰ ਹੋ ਜਾਂਦੀਆਂ ਹਨ। ਇਹ ਜਨਮਾਂ ਜਨਮਾਂ ਦੀਆਂ ਮੈਲੀਆਂ ਸਿੰਚਿਤ ਕਰਮਾਂ ਦੀ ਤਰਫ ਇਸ਼ਾਰਾ ਹੈ ਕਿ ਜਿਤਨੇ ਜਨਮਾਂ ਜਨਮਾਂ ਦੇ ਸਿੰਚਿਤ ਕਰਮ ਇਕੱਠੇ ਹੋ ਚੁੱਕੇ ਹਨ, ਉਹਨਾਂ ਦੀ ਸੋਹਬਤ ਵਿੱਚ ਆ ਕੇ ਨਾਮ ਦੀ ਕਮਾਈ ਕਰਨ ਨਾਲ ਸਭ ਉਹਨਾਂ ਦਾ ਹਿਸਾਬ ਖਤਮ ਹੋ ਜਾਂਦਾ ਹੈ। ਇਹ ਜਿਹੜੀ ਅਸਲੀ ਅਸੀਂ ਨਾਮ ਦੀ ਕਮਾਈ ਕਰਦੇ ਹਾਂ, ਸਿੰਚਿਤ ਕਰਮਾਂ ਵਾਸਤੇ ਹੀ ਕਰਦੇ ਹਾਂ, ਕਿਉਂਕਿ ਪ੍ਰਲੱਭਤ ਅਸੀਂ ਭੁਗਤ ਸਕਦੇ ਹਾਂ। ਸਾਨੂੰ ਭੁਗਤਣੀ ਪੈਣੀ ਹੈ, ਭਾਵੇਂ ਰੋ ਕੇ ਭੁਗਤੀਏ ਭਾਵੇਂ ਹੱਸ ਕੇ ਭੁਗਤੀਏ। ਅੱਗੇ ਨੂੰ ਨਹੀਂ ਕੋਈ ਭੈੜਾ ਖੋਟਾ ਪਾਪ ਔਰ ਕਰਮ ਕਰਾਂਗੇ। ਲੇਕਿਨ ਜਿਹੜੇ ਜਨਮਾਂ ਜਨਮਾਂ ਦੇ ਕਰਮ ਇਕੱਠੇ ਕਰੀ ਬੈਠੇ ਆ, ਉਹਨਾਂ ਨੂੰ ਖਤਮ ਕਰਨ ਦਾ ਕੇਵਲ ਇੱਕੋ ਹੀ ਤਰੀਕਾ ਹੈ ਕਿ ਸ਼ਬਦ ਔਰ ਨਾਮ ਦੀ ਕਮਾਈ ਕਰੀਏ। ਇਸ ਵਾਸਤੇ ਕਹਿੰਦੇ ਨਿਰਮਲ ਨਾਮ ਦਰੜਾਏ। ਆਤਮਾ ਨੂੰ ਨਿਰਮਲ ਤੁਸੀਂ ਕੇਵਲ ਸ਼ਬਦ ਦੀ ਕਮਾਈ ਕਰਕੇ ਕਰ ਸਕਦੇ ਹੋ, ਨਾਮ ਦੀ ਕਮਾਈ ਕਰਕੇ ਕਰ ਸਕਦੇ ਹੋ। ਓ ਜਨਮ ਜਨਮ ਕੀ ਮੈਲ ਉਤਰੈ निर्मल नाम दृढ़ाए। जन नानक उत्तम पद पाया, सतगुर की लिव लाए। ਇਹ ਉੱਤਮ ਪਦ ਕਿਹਨਾਂ ਨੂੰ ਪ੍ਰਾਪਤ ਹੁੰਦਾ ਹੈ? ਕਿਹੜਾ ਉੱਤਮ ਪਦ? ਜਨਮ ਜਨਮ ਕੀ ਮਲ ਉਤਰੇ, ਜਿੱਥੇ ਜਨਮਾਂ ਜਨਮਾਂ ਦੀਆਂ ਮੈਲਾਂ ਉਤਰ ਜਾਂਦੀਆਂ ਹਨ। ਜਿਨ ਸਤਿਗੁਰ ਕੀ ਲਿਵ ਲਾਏ, ਜਿਨ੍ਹਾਂ ਨੇ ਸਾਰੀ ਦੁਨੀਆ 'ਚੋਂ ਮੋਹ ਔਰ ਪਿਆਰ ਕੱਢ ਕੇ ਸਤਿਗੁਰਾਂ ਨਾਲ ਪਿਆਰ ਪਾ ਲਿਆ ਔਰ ਉਹਨਾਂ ਦੀ ਸੋਹਬਤ ਵਿੱਚ ਜਾ ਕੇ ਸ਼ਬਦ ਦੀ ਕਮਾਈ ਕੀਤੀ, ਨਾਮ ਦੀ ਕਮਾਈ ਕੀਤੀ। ਸਾਨੂੰ ਵੀ ਚਾਹੀਦਾ ਹੈ ਆਪ ਦੇ ਉਪਦੇਸ਼ ਤੋਂ ਫਾਇਦਾ ਉਠਾ ਕੇ ਸ਼ਬਦ ਦੀ ਕਮਾਈ ਕਰੀਏ, ਨਾਮ ਦੀ ਕਮਾਈ ਕਰੀਏ। ओन जन्म जन्म की मैल उतरै निर्मल नाम दृढ़ाए। जन नानक उत्तम पद पाया, सतगुर की लिव लाए।